जैम सिकी सारू सावर ब्लैसिंग चर्च के कलीसिया सारू जैम सिधी जिथों भी तुम कितों देख रहे हो अज मेरा परमेश्वर सचमुच थोनू देख जा रहा वा आमीन जे तुम सावर ब्लैसिंग की लैब न जुड़े हुए हो आपके अखा आपके नेत्र लाया हुआ वा अज यसुम सी थोड़े आपदी अखा ला जा रहा वा हले लुईया क्योंकि यसुम सी आपकी कलीसिया अखा ला वा आपके लोगों से अखा ला वा जो सच्चे मन तो सच्चे दिल तो चर्च के नाल जुड़ जाते यसुम सी दी जुड़ जाते जे सच्चे मन तो कहते कि नहीं परमेश्वर असी एक परमेश्वर आ जड़ा इको ही तू प्रभु हाँ असी तेरे नाल जुड़ चुके हैं सावर ब्लैसिंग चर्च के नाल जुड़े हुए हैं परमेश्वर इतों ही असी अज खजाना कढ़ांगे इतों ही अज असी सोना कढ़ांगे अज यसुम सी सचमुच जे किसी का कुछ गवाचिया होया वा अज उन्हूं लभाउण जा रहा वा किसी का कुछ कर्जा बहुत ज़्यादा होया हो अज खत्म करन जा रहा वा किसी की भी कोई समस्या कोई प्रॉब्लम आ बड़ी अज उस चों बाहर कढ़न जा रहा वा क्योंकि यसुम सी बड़ा वा छोटा नहीं हैगा वो बड़िया बरकत दिंदा वा बड़ा परमेश्वर देखो तुम मैं बड़ा परमेश्वर कौर कह कह रहा एक भैन मेरे को आई वो बड़ी गवाही यह आ कि भी साल थोड़े नहीं होंगे बड़ी भी साल थोड़े नहीं होंगे वो भैन सी जी बुला नहीं सी रही भी साल हो गए सी कहिंदी मेरी भैन एक अमरीका चा भी मैनू ना तो कॉल करती सी ना मैनू बुलाउंदी सी उन्हां दे प्रति एक जहर भरिया होया सीगा कि एक दूजे नू बुला ना सकन शैतान ने उन्हां दे विचाले एक कंध कीती हुई सीगी उन्हां नू एक दूजे कन्नी उन्हां दा माइंड होण नहीं दिंदा सी ध्यान होण नहीं दिंदा सी जां कितें उह भैण सोचदी हो अमरीका वाली भी मैं तो अमरीका च रहिंदी आ इंडिया च रहिंदे आ कहते सानूं फोन जे कर लिया जां बुला लिया सानूं इह ना कह दिण साडे किसी बच्चे का बाहरला बना दो जां किसी का सानूं सद लो कई बार इदां दा मन दे विच आ जांदा जां कोई होर किसी तरह की जहर जिहड़ा शैतान आ उह मन दे विच भर दिंदा प्रति हालेलुया क्योंकि जिथे परमेश्वर की दया हो जाती है वह जहर खत्म हो जाती है जे किसी ने थोड़े जीवन दे विच कोई कंध की हुई है ना कंध कोई पहाड़ बड़ा बनाया हुआ वा कोई करजे का पहाड़ आ कोई जां थोड़े एक प्रति कोई कंध की हुई है कि तुसीं अगे नहीं बढ़ रहे कि जो आपके काम में हाथ पाने मूहे कंध च वसदे हो जाके भी अगे बढ़ नहीं हो रहा जां किसी बिजनेस दे विच तुसीं बढ़ नहीं रहे जां कारोबार विच किसी बढ़ नहीं रहे अज इस प्रार्थना के द्वारा अज इस वचन के द्वारा मेरा परमेश्वर थोनू छोटा नहीं बड़ा बनाउण जा रहा वा क्योंकि परमेश्वर आ जिहड़ा बड़ा परमेश्वर वा हालेलुया क्योंकि आओ आप एक प्रार्थना करांगे जिन्ने मेरे नाल लैब जुड़े हुए आ तुसीं कित्थों भी बैठे देख रहे हो मैनू चाहे कनेडा चो अमरीका चो लंडन चो इटली चो फ्रांस चो जिथों भी कितों आस्ट्रेलिया दे विचों न्यूजीलैंड चो जिथों कितों बैठे देखते हो कुछ अरब कंट्री चो देखते हो मलेशिया चो देखते हो दुबई चो देखते हो सऊदी अरब चो देखते हो तुसीं कितों भी बैठे मैनू देख रहे हो मस्कट चो देखते हो चाहे यसुम सी थोड़े ते छोटी नहीं बड़ी दया करूगा क्योंकि परमेश्वर आ जिहड़ा बड़ा परमेश्वर आ किसी भी यूरोप कंट्री चो तुसीं देख रहे हो अज जिन्ने नेचर ते विश्वास दे नाल बह गए आ कि परमेश्वर असी अज तेरे दास दे नाल जुड़े हाँ प्रभु अज तेरा दास आ जिहड़ा आपदे मूँह दे मुख दे विचों साडी प्रोफेसी करूगा अज परमेश्वर तू साडा कम छोटा नहीं बड़ा करेगा जिहड़ा कम सानू मिल नहीं रहा असी आपदे घर दे विच बैठे हाँ कम लैण वास्ते जाने हाँ मूहरे कंध आ जाती है असी फिर बैक आ जाने हाँ अज मेरा परमेश्वर उस काम नू उस बिजनेस नू खोलण जा रहा वा आपदे माइंड नू आपदे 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 अखां नू नेचर नू खोल के परमेश्वर कहिंदा मेरे कन्नी देख आपदे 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 माइंड नू परमेश्वर कहिंदा आपदे ध्यान नू ला कि अज देख परमेश्वर थोड़े ते दया करूगा छोटी नहीं बड़ी दया करूगा क्योंकि परमेश्वर आ जिहड़ा बड़ा परमेश्वर वा जे कोई भाई इदां दा देख रहा मैनू जां कोई इदां दी भैण देख रही आ कि साडे घर दे विच असीं बहुत चिर ते एक दूसरे नू बुला नहीं रहे कि कोई साडे बुलाउण वाला वी नहीं हैगा ना कोई सानू कॉल कर रहा वा किसी का कुछ गुमया होया जां कोई बाहर गया होया भी इन्ने साल हो गए सानू कदे कॉल नहीं आई हैगी अज इस गवाही नू तुसी देखना वा परमेश्वर थोड़े जीवन दे विच छोटी नहीं बड़ी गवाही दे नाल तुसी आवोगे क्योंकि परमेश्वर बड़ा वा आओ एक मैं प्रार्थना करूँगा हुण रिपीट दे विच आप प्रार्थना विच आवोंगे पिता परमेश्वर मैं तेरा धन्यवाद करदा प्रभु यीशु जी अज जिन्ने भी भैन भरा साडे नाल जुड़े हुए आ प्रभु देशों विदेशों दे विचों कोई इंडिया दे विचों कोई कितों भी पाकिस्तान तो जिथों भी कितों कोई जुड़े हुए ने प्रभु यीशु जी अज तेरी दया तेरी कृपा सब दे उत्ते हो जावे प्रभु पिता परमेश्वर जिन्हां दी किसी ने कोई जमीन दबी हुई है मारी हुई है पिता परमेश्वर वो जमीन अज प्रभु इन्हां दे हक दे विच हो जावे प्रभु पिता परमेश्वर सचमुच तू दयालू ते कृपालू परमेश्वर मां तुसीं कहा मैं थोड़े खाण वाले नूं झिड़कूंगा पिता परमेश्वर अज जिन्हें भी प्रभु यीशु जी सावर ब्लैसिंग चर्च के नाल जुड़े हुए प्रभु किसी ने किसी का कुछ मारिया हुआ कोई जमीन जायदाद मारी हुई आ किसी ने कोई पैसा मारिया हुआ
ਖਲ ਜਵਈ ਗਏ ਸੁਮਸੀ ਦੇ ਸਾਮਰਥੀ ਨਾਮ ਦੇ ਵਿੱਚ। ਕੋਈ ਸਮੱਸਿਆ ਚਾ ਕੋਈ ਪ੍ਰੋਬਲਮ ਦੇ ਵਿੱਚ ਵਾ, ਆਪਦੀ ਬਿਮਾਰੀ ਨੂੰ ਦੇਖ ਕੇ ਡਰਿਆ ਹੋਇਆ, ਕੈਂਸਰ ਨੂੰ ਕੋਈ ਏਡਜ ਨੂੰ ਦੇਖ ਕੇ ਡਰਿਆ ਹੋਇਆ, ਯੇਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੈਂ ਕੱਟ ਦਿੰਦਾ ਬਿਮਾਰੀ ਨੂੰ, ਯੇਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਕੱਟ ਦਿੰਦਾ ਉਸ ਗੋਲੇ ਨੂੰ, ਯੇਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਕੱਟ ਦਿੰਦਾ ਉਸ ਬਿਮਾਰੀ ਨੂੰ, ਉਸ ਅਲਰਜੀ ਨੂੰ, ਉਸ ਬੁਖਾਰ ਨੂੰ, ਉਸ ਖੰਘ ਨੂੰ, ਉਹ ਦਮੇ ਦੀ ਬਿਮਾਰੀ ਨੂੰ ਮੈਂ ਕੱਟ ਦਿੰਦਾ ਯੇਸੂ ਮਸੀਹ ਦੇ ਨਾਮ ਦੇ ਵਿੱਚ। ਗੁਪਤ ਸਮੱਸਿਆ ਸ਼ੂਗਰ ਨਾਰਮਲ ਨਿਕਲ ਜਾ, ਸ਼ੂਗਰ ਨਾਰਮਲ ਹੋ ਜਾ, ਬੀਪੀ ਨਾਰਮਲ ਹੋ ਜਾ, ਬਾਬਾ ਸਿਰ ਨਿਕਲ ਜਾ ਇਹਦੀ ਬੋਡੀ ਦੇ ਵਿੱਚੋਂ, ਗੁਪਤ ਸਮੱਸਿਆ ਭੈਣਾਂ ਵਾਲੀ ਖਤਮ ਹੋ ਜਾਵੇ ਯੇਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਯੇਸੂ ਜੀ ਤੂੰ ਸਭ ਕੁਛ ਕਰਦਾ, ਜਿਨ੍ਹਾਂ ਦੇ ਬੱਚੇ ਪ੍ਰਭੂ ਯੇਸੂ ਜੀ ਕਹਿਣੇ ਦੇ ਵਿੱਚ ਨਹੀਂ ਹੈਗੇ, ਪ੍ਰਭੂ ਯੇਸੂ ਅੱਜ ਇਹਨਾਂ ਦੇ ਕਹਿਣੇ 'ਚ ਹੋਣ ਲੱਗਣ, ਪ੍ਰਭੂ ਯੇਸੂ ਜੀ ਅੱਜ ਸੱਚਮੁੱਚ ਇਹਨਾਂ ਦੇ ਮਾਇੰਡ ਨੂੰ, ਇਹਨਾਂ ਦੀ ਬੋਡੀ ਨੂੰ, ਪ੍ਰਭੂ ਯੇਸੂ ਜੀ ਜਿੰਨੇ ਮੈਨੂੰ ਲੈਬ ਦੇਖ ਰਹੇ ਆ ਪਿਤਾ ਪਰਮੇਸ਼ਵਰ, ਅੱਜ ਚੇਂਜ ਹੋ ਜਾਵੇ ਪ੍ਰਭੂ, ਅੱਜ ਇਹਨਾਂ ਦੀ ਸਟੋਰੀ ਚੇਂਜ ਹੋ ਜਾਵੇ ਪ੍ਰਭੂ, ਅੱਜ ਇਹਨਾਂ ਦੇ ਕਰਜ਼ੇ ਖਤਮ ਹੋ ਜਾਣ ਪਿਤਾ ਪਰਮੇਸ਼ਵਰ, ਤੂੰ ਖਤਮ ਕਰਨ ਵਾਲਾ ਪਰਮੇਸ਼ਵਰ ਆ ਪ੍ਰਭੂ ਯੇਸੂ ਜੀ। ਲੂਸੀਫਰ ਨੂੰ ਤੁਸੀਂ ਹਰਾਇਆ ਹੋਇਆ ਵਾ ਅਨੁਗ੍ਰਹਿ ਪਰਮੇਸ਼ਵਰ, ਅੱਜ ਕਿਸੇ ਭੈਣ ਭਰਾ ਦੇ ਜੀਵਨ ਦੇ ਵਿੱਚ ਲੂਸੀਫਰ ਨੇ ਕੋਈ ਕਬਜ਼ਾ ਕੀਤਾ ਹੋਇਆ, ਮੈਂ ਤੇਰਾ ਦਾਸ ਪ੍ਰਾਰਥਨਾ ਕਰਦਾ ਕਬਜ਼ੇ ਹਟ ਜਾਣ, ਕਿਸੇ ਦੀ ਜਾਇਦਾਦ 'ਤੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਹਟ ਜਾਈਏ ਸੁਮਸੀ ਦੇ ਸਾਮਰਥੀ ਨਾਮ ਦੇ ਵਿੱਚ। ਕਿਸੇ ਦੀ ਮਿਸਜ ਨੇ ਕਿਸੇ ਭਾਈ ਨੂੰ ਅਪਸੈਟ ਕੀਤਾ ਹੋਇਆ ਵਾ, ਯੇ ਸੁਮਸੀ ਦੇ ਨਾਮ ਦੇ ਵਿੱਚ ਸ਼ਾਂਤੀ ਆਵੇ ਇਹਨਾਂ ਦੇ ਘਰਾਂ ਦੇ ਵਿੱਚ ਪ੍ਰਭੂ ਯੇਸੂ, ਇੱਕ ਹੋ ਜਾਣ ਇਹ ਅਨੁਗ੍ਰਹਿ ਪਰਮੇਸ਼ਵਰ, ਤੇਰੀ ਦਇਆ ਹੋਵੇ ਪ੍ਰਭੂ ਅੱਜ ਪਿਤਾ ਪਰਮੇਸ਼ਵਰ, ਕੋਈ ਨਿਰਾਸ਼ ਪਰੇਸ਼ਾਨ ਨਾ ਜਾਵੇ ਜਿੰਨੇ ਲੈਬ ਦੇ ਨਾਲ ਜੁੜੇ ਹੋਇਆ, ਵੱਡੀ ਬਰਕਤ ਦੇ ਨਾਲ ਉੱਠਣ ਯੇਸੂ ਦੇ ਨਾਮ ਦੇ ਵਿੱਚ। ਅੱਜ ਜਿੰਨੇ ਐਂਡ ਤੱਕ ਸਾਡੇ ਨਾਲ ਬੈਠੇ ਲੈਬ ਦੇਖ ਰਹੇ ਆ, ਜੁੜ ਰਹੇ ਆ, ਅੱਜ ਮੇਰਾ ਯੇਸੂ ਮਸੀਹ ਤੁਹਾਡੇ 'ਤੇ ਛੋਟੀ ਨਹੀਂ ਵੱਡੀ ਬਰਕਤ ਦਊਗਾ, ਵੱਡੀ ਬਲੈਸਿੰਗ ਦਊਗਾ। ਮੈਂ ਪਰਮੇਸ਼ਵਰ ਦਾ ਦਾਸ ਹਾਂ, ਮੈਂ ਆਤਮਾ ਦੇ ਵਿੱਚ ਕਹਿਣਾ ਤੁਸੀਂ ਨਹੀਂ ਖਾਲੀ ਹੱਥ ਜਾਓਗੇ, ਅੱਜ ਬਰਕਤ ਲੈ ਕੇ ਜਾਓਗੇ ਯੇਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਆਮੀਨ ਆਮੀਨ ਆਮੀਨ। ਆਓ ਆਪਾਂ ਇੱਕ ਗਵਾਹੀ ਦੇਖਾਂਗੇ। ਦੇਖੋ, ਭੈਣ ਨੂੰ 20 ਸਾਲ ਤੋਂ ਫੋਨ ਨਹੀਂ ਸੀ ਆਇਆ, ਬੁਲਾ ਨਹੀਂ ਸੀ ਰਹੇ, ਗੁੱਸੇ ਹੋਏ ਸੀ। ਪਰਮੇਸ਼ਵਰ ਨੇ ਉਹਨਾਂ ਨੂੰ ਪਿਆਰ ਪਾਤਾ, ਉਹਨਾਂ 'ਚ ਇੱਕ ਕਰਤਾ, ਜਿਵੇਂ ਕਲਾਮ 'ਚ ਲਿਖਿਆ, ਉਹਨੇ ਕਹਿੰਦਾ ਇੱਕ ਦੂਸਰੇ ਨੂੰ ਪ੍ਰੇਮ ਕਰੋ, ਪਿਆਰ ਕਰੋ। ਆਮੀਨ। ਕਹਿੰਦੀ ਉਦੋਂ ਬਾਅਦ 'ਚ ਕਾਲ ਤਾਂ ਕੀ, ਕਹਿੰਦੀ ਮੈਨੂੰ ਉਦੋਂ ਬਾਅਦ 'ਚ ਕਹਿੰਦੀ ਵੀਡੀਓ ਕਾਲ ਲਾ ਲਈ ਉਹਨੇ। ਹਾਲੇਲੂਇਆ। ਆਓ ਆਪਾਂ ਸੁਣਾਂਗੇ ਇਸ ਗਵਾਹੀ ਨੂੰ। ਯੇਸ਼ੂ ਮਸੀਹ ਦੇ 20 ਸਾਲ ਹੋ ਗਏ ਸੀ, ਮੇਰੀ ਸਿਸਟਰ ਦਾ ਬਾਹਰੋਂ ਫੋਨ ਨਹੀਂ ਸੀ ਆਇਆ, ਤੇ ਮੈਂ ਇਹਨਾਂ ਤੋਂ ਫਾਦਰ ਉਹਨਾਂ ਤੋਂ ਮਤਲਬ ਅਰਦਾਸ ਕਰਵਾਈ, ਤੇ ਅੱਜ ਉਹਨਾਂ ਦਾ ਕੱਲ ਫੋਨ ਆ ਗਿਆ ਉਹਨਾਂ ਦਾ 20 ਸਾਲ ਤੋਂ ਬਾਅਦ। ਮੈਨੂੰ ਗੱਲ ਕੀਤੀ ਸਾਰਿਆਂ ਨੇ, ਫੈਮਿਲੀ ਨਾਲ, ਮੈਂ ਬੱਚਿਆਂ ਨਾਲ ਵੀ ਗੱਲ ਕੀਤੀ। 20 ਸਾਲ ਬਾਅਦ ਮੇਰੀ ਸਿਸਟਰ ਨੇ ਮੈਨੂੰ ਕਾਲ ਕੀਤੀ, ਮੈਨੂੰ ਬਹੁਤ ਵਧੀਆ ਔਰ ਅੱਛਾ ਲੱਗ ਰਿਹਾ। ਜਦੋਂ ਮੈਂ ਖੋਲਿਆ ਉਹਦੇ ਵਿੱਚੋਂ ਮੈਨੂੰ ਯੀਸ਼ੂ ਜੀ ਦੀ ਗਿਫਟ ਮਿਲਿਆ ਹੈ। ਕਿਸੇ ਮੈਨੂੰ ਸਾਲ ਹੋ ਗਏ ਸੀ, 20 ਸਾਲਾਂ 'ਚ ਕਦੇ ਫੋਨ ਨਹੀਂ ਸੀ ਕੀਤਾ, ਨਹੀਂ ਕਦੀ ਨਹੀਂ ਸੀ ਕੀਤਾ। ਦੇਖੋ ਮੇਰੇ ਕਹਿਣ ਤੇ ਕਿਉਂ ਫੋਨ ਕਰ ਲਿਆ ਇਹਨੂੰ, ਮੈਂ ਸਿਰਫ ਫੋਟੋ ਹੀ ਦੇਖੀ ਉਹਦੀ। ਇੱਕ ਤੁਹਾਨੂੰ ਹੋਰ ਗਵਾਹੀ ਸੁਣਾਉਣਾ, ਆ ਇਹਦਾ ਕੁੜੀ ਦਾ ਭਰਾ ਵੀ ਫੋਨ ਨਹੀਂ ਸੀ ਕਰਦਾ ਇਹਨੂੰ, ਆ ਜਾਓ। ਆਸਟ੍ਰੇਲੀਆ ਦੇ ਵਿੱਚ ਸੀ ਇਹਦਾ ਭਰਾ, ਕਿੰਨੇ ਸਾਲ ਹੋ ਗਏ ਸੀ ਉਹਨੂੰ? 3 ਸਾਲ ਹੋ ਗਏ ਸੀ ਫੋਨ ਕੀਤੇ ਨੂੰ। ਜਦੋਂ ਤੁਸੀਂ ਮੈਨੂੰ ਫੋਟੋ ਦਿਖਾਈ ਫਿਰ ਉਹਨੇ ਕਦੋਂ ਫੋਨ ਕਰ ਲਿਆ ਸੀ? ਦੂਸਰੇ ਦਿਨ ਹੀ ਕਾਲ ਕਰ ਲਈ। ਹਾਲੇਲੂਇਆ। ਪ੍ਰਾਰਥਨਾ ਕੀਤੀ, ਇਹਦੀ ਭੈਣ ਨੂੰ ਵੀ ਸਵਰਗ ਦੂਤ ਨੇ ਵਿੱਚੀ ਤੋਂ ਫੜ ਲਿਆ ਵੀ ਚੱਲ ਆਪਦੀ ਭੈਣ ਨੂੰ ਵੀਡੀਓ ਕਾਲ ਲਾ ਕੇ ਫੋਨ ਕਰ। ਦੇਖੋ 20 ਸਾਲ ਬਾਅਦ ਹਾਂਜੀ, ਦੇਖਿਆ ਆਪਾਂ ਇਸ ਗਵਾਹੀ ਨੂੰ। ਦੇਖੋ 20 ਸਾਲ ਹੋ ਗਏ ਸੀਗੇ, ਕਾਲ ਨਹੀਂ ਸੀ ਆ ਰਹੀ। ਇੱਥੋਂ ਪਤਾ ਲੱਗਦਾ ਵਾ ਕਿ ਸਾਵਰੋ ਬਲੈਸਿੰਗ ਚਰਚ ਦੇ ਵਿੱਚ ਕੁਛ ਹੈ, ਹੌਲੀ ਸਪੀਟ ਹੈ, ਪਵਿੱਤਰ ਆਤਮਾ ਹੈ। ਹਾਲੇਲੂਇਆ। ਦੇਖੋ ਕੁਛ ਲੋਕ ਸੋਚਦੇ ਸਾਡੀ ਹਾਲੇ ਤੱਕ ਕੋਈ ਕੰਮ ਨਹੀਂ ਬਣਦਾ, ਸਾਡੀ ਕੋਈ ਗਵਾਹੀ ਨਹੀਂ ਬਣਦੀ। ਤੁਸੀਂ ਇਸ ਗਵਾਹੀ ਨੂੰ ਦੇਖ ਕੇ ਦੇਖ ਲਓ ਕਿ ਪਰਮੇਸ਼ਵਰ ਉੱਥੇ ਉਤਰਦਾ ਵਾ, ਪਵਿੱਤਰ ਆਤਮਾ ਉਤਰਦਾ ਵਾ।
20 साल हो गए सीगे कॉल नहीं आई सी। मैं कहता प्रार्थना करके कि तेनू कॉल आ रही आ, भैन कहती दूए दिन ही मैंने वीडियो कॉल ला के गल की। देखो मैं उहदी भैन नू जानदा नहीं हैगा, वह भैन नू नहीं जानदा, पहली बार चर्च दे विच आई सीगी। देखो किड्डा वड्डा मिरेकल होया है, ये देखने को लगती होगी कि आम ही गवाही है कोई, ये आम गवाही नहीं हैगी, बहुत ज़्यादा बड़ी गवाही है। हालेलुया, परमेश्वर सुनदा वा, प्रार्थना नू सुनदा वा। असी रातां नू दिन पर रातां जो प्रार्थना करते हैं, बाइबल नू हर टाइम पढ़ते हैं, थोड़े वास्ते प्रार्थना करते हैं कि परमेश्वर, असी कल्ले कल्ले दा नाम नहीं लै सकते, जिन्हें साबरो ब्लैसिंग चर्च नाल जुड़े हुए आ प्रभु, उन्हां ते तेरी दया होवे, उन्हां दीआं गवाहियां बन बड़ियां। हालेलुया, बुधवार नू मैं उत्थे चर्च दे विच आऊंगा, तुसीं मैनूं मिल सकदे हो, प्रार्थना करा सकदे हो। ਤੁਸੀਂ ਕਹਿੰਦੇ ਹੋ ਕਿ ਬਹੁਤ ਚਿਰ ਤੋਂ ਸਾਡਾ ਕੋਈ ਕੰਮ ਨਹੀਂ ਬਣ ਰਿਹਾ, ਕੰਮ ਨਹੀਂ ਬਣ ਰਿਹਾ, ਅੱਜ ਪਰਮੇਸ਼ਵਰ ਤੁਹਾਡਾ ਬਣਾਉਣ ਜਾ ਰਿਹਾ ਵਾ। ਹਾਲੇਲੂਇਆ, ਕਿਉਂਕਿ ਯਿਸੂ ਮਸੀਹ ਆ ਜਿਹੜਾ ਦਿਆਲੂ ਕਿਰਪਾਲੂ ਪਰਮੇਸ਼ਵਰ ਵਾ, ਉਹ ਦਇਆ ਕਰਨੀ ਜਾਣਦਾ ਵਾ, ਕਿਉਂਕਿ ਆਪਾਂ ਨੂੰ ਦਇਆ ਕਰਾਉਣੀ ਨਹੀਂ ਆਉਂਦੀ ਹੈਗੀ, ਆਪਾਂ ਨੂੰ ਇੱਕ ਭਰੋਸਾ ਨਹੀਂ ਕਰਨਾ ਆਉਂਦਾ, ਇੱਕ ਵਿਸ਼ਵਾਸ ਨਹੀਂ ਕਰਨਾ ਆਉਂਦਾ, ਆਪਾਂ ਡੋਲ ਜਾਂਦੇ ਹਾਂ ਛੇਤੀ। ਜਿਹੜਾ ਡੋਲ ਜਾਂਦਾ ਇਨਸਾਨ ਘਬਰਾ ਜਾਂਦਾ ਵਾ, ਪਰਮੇਸ਼ਵਰ ਵੀ ਉਹਦੇ ਤੋਂ ਪਰੇ ਹੋ ਜਾਂਦਾ ਵਾ, ਉਹ ਪਰਮੇਸ਼ਵਰ ਵੀ ਦੇਖ ਲੈਂਦਾ ਕਿ ਇਹਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੈਗਾ, ਯਹੋਵਾ ਵੀ ਦੇਖ ਲੈਂਦਾ ਕਿ ਇਹਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੈਗਾ। ਪਰਮੇਸ਼ਵਰ ਕਈ ਵਾਰੀ ਆਪਾਂ ਨੂੰ ਪਰਖਦਾ ਵਾ, ਜਿਵੇਂ ਸੁਨਿਆਰ ਸੋਨੇ ਨੂੰ ਪਰਖਦਾ ਵਾ, ਉਵੇਂ ਪਰਮੇਸ਼ਵਰ ਵੀ ਪਰਖਦਾ ਵਾ। ਜਿਹੜੇ ਇਨਸਾਨ ਪਰਮੇਸ਼ਵਰ 'ਤੇ ਭਰੋਸਾ ਰੱਖਦੇ ਆ, ਦੁੱਖ ਦੇ ਵਿੱਚ ਵੀ ਕਹਿੰਦੇ ਆ ਕਿ ਨਹੀਂ ਪਰਮੇਸ਼ਵਰ ਤੂੰ ਹਾਲੇ ਤੱਕ ਮੇਰੀ ਜਿਹੜੀ ਗਵਾਹੀ ਨਹੀਂ ਬਣਾਈ, ਤੂੰ ਵੱਡੀ ਹੀ ਬਣਾਉਣ ਜਾ ਰਿਹਾ ਵਾ। ਹਾਲੇਲੂਇਆ, ਦੇਖੋ ਜਿਹੜਾ ਕੰਮ ਆਪਣਾ 10 ਸਾਲ ਤੋਂ ਰੁਕਿਆ ਹੋਇਆ ਵਾ, 20 ਸਾਲ ਤੋਂ ਰੁਕਿਆ ਹੋਇਆ ਵਾ, ਜਾਂ 1 ਸਾਲ ਤੋਂ 2 ਸਾਲ ਤੋਂ ਰੁਕਿਆ ਹੋਇਆ ਵਾ, ਆਪਾਂ ਕੀ ਕਰਦੇ ਹਾਂ, ਆਪਾਂ ਜਾ ਕੇ ਨਾ ਚਰਚ ਦੇ ਵਿੱਚ ਕਹਿੰਦੇ ਹਾਂ ਫਟਾਫਟ ਕਿ ਸਾਡਾ ਅੱਜ ਹੀ ਕੰਮ ਹੋ ਜਾਵੇ। ਹਾਲੇਲੂਇਆ, ਪਰਮੇਸ਼ਵਰ ਦੇਖਦਾ ਕਿ ਆਪਦੇ ਕੰਮ ਨੂੰ ਆਇਆ ਵਾ, ਇਹ ਮੈਨੂੰ ਜਾਣਨ ਨਹੀਂ ਆਇਆ ਹੈਗਾ ਕਿ ਮੈਂ ਕੌਣ ਹਾਂ, ਤੂੰ ਕਿਹੜੀ ਜਗ੍ਹਾ 'ਤੇ ਆਇਆ ਮੈਂ, ਇਹ ਕੀ ਚੀਜ਼ ਆ ਇਹ। ਹਾਲੇਲੂਇਆ, ਕਈ ਵਾਰੀ ਆਪਾਂ ਨੂੰ ਆਪਦੇ ਕੰਮ ਕੰਨੀ ਧਿਆਨ ਹੁੰਦਾ ਵਾ ਕਿ ਨਹੀਂ ਆਪਾਂ ਚਰਚ ਗਏ ਅਤੇ ਪਾਦਰੀ ਨੂੰ ਸਮੱਸਿਆ ਦੱਸੀ ਤਾਂ ਸਾਡਾ ਕੰਮ ਹੋ ਜਾਵੇ। ਹਾਲੇਲੂਇਆ, ਪਰਮੇਸ਼ਵਰ ਤੁਹਾਡੇ ਨੇਚਾ ਨੂੰ ਦੇਖਦਾ, ਤੁਹਾਡੇ ਵਿਸ਼ਵਾਸ ਨੂੰ ਦੇਖਦਾ। ਜਦੋਂ ਤੁਸੀਂ ਘਰ ਦੇ ਵਿੱਚੋਂ ਮਨ ਬਣਾ ਕੇ ਆਉਂਦੇ ਹੋ ਕਿ ਨਹੀਂ ਪਰਮੇਸ਼ਵਰ ਅਸੀਂ ਪੱਕੀ ਜਾਰੀ ਤੇਰੇ ਨਾਲ ਪਾਉਣੀ ਆ, ਅਸੀਂ ਪੱਕੀ ਤੇਰੇ ਨਾਲ ਰਹਿਣਾ ਵਾ ਪਰਮੇਸ਼ਵਰ, ਕਿਉਂਕਿ ਤੂੰ ਜਾਰਾਂ ਦਾ ਜਾਰ ਆ, ਤੂੰ ਦੋਸਤਾਂ ਦਾ ਦੋਸਤ ਆ, ਤੂੰ ਭਰਾਵਾਂ ਦਾ ਭਰਾਵਾਂ, ਬਾਪਾਂ ਦਾ ਪ੍ਰਭੂਆਂ ਦਾ ਪ੍ਰਭੂ ਆ, ਜਿਹੜਾ ਆਪਣਾ ਦੁਨਿਆਵੀ ਬਾਪ ਨੇ, ਦੁਨਿਆਵੀ ਫਾਦਰ ਨੇ, ਇਹਨਾਂ ਦਾ ਵੀ ਤੂੰ ਪ੍ਰਭੂ ਆ ਪਰਮੇਸ਼ਵਰ। ਸੱਚਮੁੱਚ ਅੱਜ ਮੈਂ ਮਨ ਬਣਾ ਕੇ ਆਇਆ ਵਾਂ ਕਿ ਤੈਨੂੰ ਮੈਂ ਆਪਦਾ ਜੀਵਨ ਸਿਲੰਡਰ ਕਰ ਦੇਣਾ ਵਾਂ, ਮੇਰੇ ਕੰਮ ਆ ਜਿਹੜੇ ਮੇਰੇ ਮੰਗਣ ਤੋਂ ਪਹਿਲਾਂ ਹੀ ਤੂੰ ਜਾਣਦਾ ਵਾਂ, ਜਿਹੜੀਆਂ ਮੇਰੀਆਂ ਲੋੜਾਂ ਨੇ, ਮੇਰੀਆਂ ਜ਼ਰੂਰਤਾਂ ਨੇ ਪਰਮੇਸ਼ਵਰ ਤੂੰ ਮੇਰੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਵਾਂ। ਅੱਜ ਮੈਂ ਤੇਰੇ ਭਵਨ ਦੇ ਵਿੱਚ ਆਇਆ ਵਾਂ, ਅੱਜ ਮੈਂ ਤੇਰੇ ਦਾਸ ਦੇ ਕੋਲ ਆਇਆ ਵਾਂ ਪਰਮੇਸ਼ਵਰ, ਤੂੰ ਅੱਜ ਮੇਰੇ ਦਿਲ ਦੀ ਗੱਲ ਜ਼ਰੂਰ ਦੱਸੇਗਾ, ਅੱਜ ਦੱਸ ਕੇ ਸੱਚਮੁੱਚ ਮੇਰੀ ਪ੍ਰੋਫੈਸੀ ਕਰਕੇ ਤੂੰ ਮੇਰੇ 'ਤੇ ਵੱਡੀ ਬਲੈਸਿੰਗ ਦਵੇਂਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ, ਮੈਂ ਆਤਮਾ ਦੇ ਵਿੱਚ ਇੱਦਾਂ ਦੇਖਦੇ ਹਾਂ ਕੋਈ ਭਰਪੂਰ ਦੇਖ ਰਿਹਾ ਮੈਨੂੰ, ਭਰਪੂਰ ਇੱਦਾਂ ਕੋਈ ਭਰਪੂਰ ਕੇ ਇੱਦਾਂ ਦੇਖ ਰਿਹਾ, ਕਿਸੇ ਦਾ ਕੋਈ ਬਾਹਰਲਾ ਕੰਮ ਰੁਕਿਆ ਹੋਇਆ, ਯਿਸੂ ਮਸੀਹ ਉਹਨਾਂ ਦੇ ਕੰਮ ਨੂੰ ਖੋਲ੍ਹਣ ਜਾ ਰਿਹਾ। ਕੋਈ ਇੱਦਾਂ ਇਸ 'ਤੇ ਨਾਮ ਹੈ ਕੋਈ ਦੇਖਦਾ ਵਾ ਕਿਸੇ ਨੂੰ, ਕਿਸੇ ਦਾ ਜ਼ਮੀਨ ਦਾ ਜਾਇਦਾਦ ਦਾ ਕੰਮ ਰੁਕਿਆ ਹੋਇਆ ਵਾ, ਉਹਨਾਂ ਦਾ ਕਿਸੇ ਨੇ ਜ਼ਮੀਨ ਦਾ ਕੋਈ 1 ਕਿੱਲਾ ਮਾਰਿਆ ਹੋਇਆ, ਇੱਦਾਂ ਦੀ ਕੋਈ ਜ਼ਮੀਨ ਆ, ਉਹਦੇ ਵਿੱਚ ਕੋਈ ਟਾਹਲੀ ਖੜ੍ਹੀ ਆ, ਮੈਂ ਦੇਖ ਰਿਹਾ ਆਤਮਾ ਦੇ ਵਿੱਚ, ਪਰਮੇਸ਼ਵਰ ਸੱਚਮੁੱਚ ਤੁਹਾਡੀ ਜ਼ਮੀਨ ਨੂੰ ਸੜਾਉਣ ਜਾ ਰਿਹਾ ਵਾ। ਜੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਵਾ, ਕਿਸੇ ਨੇ ਕਬਜ਼ਾ ਕੀਤਾ ਹੋਇਆ ਵਾ, ਇੱਦਾਂ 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 ਐਡੀ ਐਡੀ ਦਾੜੀ ਆ ਬੱਦਾ ਭਾਈ, ਮੈਂ ਦੇਖ ਰਿਹਾ ਪੱਗ ਬੰਨ੍ਹ ਕੇ ਰੱਖਦਾ ਭਾਈ, ਪਰਮੇਸ਼ਵਰ ਉਹਦੇ ਮਾਇੰਡ ਨੂੰ, ਉਹਦੇ ਦਿਮਾਗ ਨੂੰ ਫੜਨ ਜਾ ਰਿਹਾ ਵਾ, ਤੁਹਾਡੀ ਜ਼ਮੀਨ ਆ ਜਿਹੜੀ ਜਾਇਦਾਦ ਆ ਉਹਨੂੰ ਦਵਾਉਣ ਜਾ ਰਿਹਾ ਵਾ, ਤੁਹਾਡੀ ਕੋਈ ਜੋਬ ਆ, ਤੁਹਾਡਾ ਬਿਜ਼ਨਸ ਆ, ਪਰਮੇਸ਼ਵਰ ਉੱਚਾ ਕਰਨ ਜਾ ਰਿਹਾ ਵਾ। ਯਿਸੂ ਮਸੀਹ ਦਿਆਲੂ ਕਿਰਪਾਲੂ ਪਰਮੇਸ਼ਵਰ ਵਾ, ਕਿਉਂਕਿ ਤੁਹਾਡੇ ਸਰੀਰਾਂ ਨੂੰ ਜਾਣਦਾ ਉਹ, ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਨੂੰ ਜਾਣਦਾ ਪਰਮੇਸ਼ਵਰ, ਕਹਿੰਦਾ ਤੁਹਾਡੇ ਵਾਸਤੇ ਮੈਂ ਬਲੈਸਿੰਗ ਦੇਣ ਜਾ ਰਿਹਾ ਵਾਂ। ਹਾਲੇਲੂਇਆ, ਕਹਿੰਦਾ ਜੇ ਤੁਸੀਂ ਸੱਚੇ ਮਨ ਤੋਂ ਸੱਚੇ ਨੇਤਰ ਆਪਦੇ ਲਾਏ ਹੋਏ ਆ ਕਿ ਨਹੀਂ ਅੱਜ ਪਰਮੇਸ਼ਵਰ ਤੂੰ ਮੇਰੀ ਗਵਾਹੀ ਬਣਾਵੇਂਗਾ, ਅੱਜ ਮੇਰੇ 'ਤੇ ਦਇਆ ਕਰੇਗਾ, ਮੇਰੇ 'ਤੇ ਦਇਆ ਕਰੇਗਾ, ਮੇਰਾ ਜਿਹੜਾ ਬਹੁਤ ਚਿਰ ਦਾ ਬਿਜ਼ਨਸ ਬੰਦ ਹੋਇਆ ਹੋਇਆ, ਮੇਰਾ ਬਹੁਤ ਚਿਰ ਦਾ ਕਾਰੋਬਾਰ ਬੰਦ ਹੋਇਆ ਹੋਇਆ ਵਾ, ਅੱਜ ਖੋਲ੍ਹੇਗਾ, ਅੱਜ ਪਰਮੇਸ਼ਵਰ ਮੇਰਾ ਜ਼ਰੂਰ ਖੋਲੂਗਾ ਤੁਹਾਡਾ ਬਿਜ਼ਨਸ, ਅੱਜ ਪਰਮੇਸ਼ਵਰ ਜ਼ਰੂਰ ਖੋਲੂਗਾ ਤੁਹਾਡਾ ਵੀਜ਼ਾ, ਅੱਜ ਪਰਮੇਸ਼ਵਰ ਜ਼ਰੂਰ ਖੋਲੂਗਾ ਤੁਹਾਡਾ ਗੌਰਮੈਂਟ ਜੋਬ, ਅੱਜ ਜ਼ਰੂਰ ਖੋਲੂਗਾ, ਜੇ ਬਿਜ਼ਨਸ ਤੁਹਾਡਾ ਸਲੋ ਹੋ ਗਿਆ ਵਾ, ਘੱਟ ਹੋ ਗਿਆ ਵਾ, ਅੱਜ ਪਰਮੇਸ਼ਵਰ ਡਬਲ ਕਰ ਦੂਗਾ ਉਸ ਬਿਜ਼ਨਸ ਨੂੰ। ਹਾਲੇਲੂਇਆ, ਜਿੰਨੇ ਮੈਨੂੰ ਨੇਚਾ ਦੇ ਨਾਲ ਵਿਸ਼ਵਾਸ ਦੇ ਨਾਲ ਮੈਂ ਪਰਮੇਸ਼ਵਰ ਦਾ ਦਾਸ ਮਾਂ ਲਾਈਵ ਜੁੜ ਕੇ ਦੇਖ ਰਹੇ ਆ, ਤੁਹਾਨੂੰ ਮੈਂ ਇੱਕ ਗਵਾਹੀ ਸੁਣਾਉਂਦਾ ਵਾਂ। ਇੱਕ ਭਾਈ ਨੇ ਮੈਨੂੰ ਬੁੱਧਵਾਰ ਨੂੰ ਆ ਕੇ ਦੱਸਿਆ, ਕਹਿੰਦਾ ਜੀ ਮੈਂ ਤੁਹਾਡੀ ਲਾਈਵ ਦੇਖ ਰਿਹਾ ਸੀਗਾ, ਕਹਿੰਦਾ ਮੈਂ ਲਾਈਵ ਦੇਖਦੇ ਦੇਖਦੇ ਸੱਚੇ ਮਨ ਤੋਂ ਕਿਹਾ ਕਿ ਹੇ ਯਹੋਵਾ, ਹੇ ਪਰਮੇਸ਼ਵਰ, ਅੱਜ ਮੇਰੀ ਵੀ ਪ੍ਰੋਫੈਸੀ ਕਰ ਦੇ, ਅੱਜ ਮੇਰੇ 'ਤੇ ਵੀ ਦਇਆ ਕਰ ਦੇ, ਮੇਰਾ ਕੰਮ ਸਲੋ ਆ, ਮੇਰੇ ਬਿਜ਼ਨਸ ਨੂੰ ਵੀ ਖੋਲ੍ਹ ਦੇ, ਮੇਰੇ ਕਾਰੋਬਾਰ ਨੂੰ ਵੀ ਖੋਲ੍ਹ ਦੇ। ਦੇਖੋ ਮੈਂ ਉਸ ਭਾਈ ਨੂੰ ਨਹੀਂ ਸੀ ਜਾਣਦਾ, ਉਸ ਭਾਈ ਨੇ ਬੁੱਧਵਾਰ ਨੂੰ ਆ ਕੇ ਦੱਸਿਆ, ਕਹਿੰਦਾ ਜੀ ਮੈਂ ਇੱਦਾਂ ਲਾਈਵ ਦੇਖਦੇ ਦੇਖਦੇ ਮਨ ਦੇ ਵਿੱਚ ਸੋਚਿਆ
कि हे परमेश्वर हे यहोवा मेरी प्रोफेसी कर दे मैं जान लूँगा कि सचमुच तू मेरे मन नूं देख लिया वा। वो कहिंदा मैं मन दे विच सोचिया ही सीगा कि मेरी प्रभु प्रोफेसी कर दे परमेश्वर प्रभु यीशु मेरे ते दया कर दे। कहिंदा 2 सेकंड दे विच ही कहिंदा परमेश्वर दे दास ने प्रोफेट अवतार सिंह ने कहिंदा मेरा नाम लैके प्रोफेसी करती कि तेरे तंबू चौड़े होने जा रहे हैं। हालेलुया। उदू बाद कहिंदा मेरा जिहड़ा कम सी इन्नी क स्पीड बन गया कहिंदा जिथे मैं एक आर्डर लैंदा सी उन्हां दा कोई अनसोर्स दा जां कोई कागज पत्तर दा कम आ कोई ऐदा कोई आर्डर लैंदे आ कोई बीमे करदे अनसोर्स करदे आ कोई उन्हां दा एजेंट दा कोई कम आ। उह कहिंदा जिथे मैं एक आर्डर लैंदा सी कहिंदा नाल ही प्रोफेसी होण दे नाल ही कहिंदा मैनूं 2-2 आर्डर मिलण लग गए। हालेलुया। कहिंदा परमेश्वर ने मेरे तंबू चौड़े करते क्योंकि परमेश्वर तंबू चौड़े करन जाणदा वा तुहाडे दरवाजे चौड़े करन जाणदा वा। उह कहिंदा तुहानूं मैं पूस नहीं सैट रहूंगा सैर सुणांगे इस गवाही नूं यीशु मसीह दी वडियाई करांगे आपां। ਮੈਂ ਮਤਲਬ ਘਰੇ ਪ੍ਰਾਰਥਨਾ ਕਰਨੀ ਸਟਾਰਟ ਕਰੀ ਮੇਰੇ ਮੰਮੀ ਨੂੰ ਕੋਈ ਹੈਲਥ ਚੈਲੰਜ ਸੀਗਾ ਮਤਲਬ ਕਿ ਬਿਮਾਰ ਰਹਿੰਦੇ ਸੀਗੇ ਉਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ ਅੱਜ ਉਹਨਾਂ ਦੀ ਸਰਵਾਈਕਲ ਦੀ ਪ੍ਰੋਬਲਮ ਬਿਲਕੁਲ ਸਹੀ ਹੋ ਚੁੱਕੀ ਆ। ਦੇਖੋ ਇਹਨੇ ਮੈਨੂੰ ਦੇਖਦੇ ਦੇਖਦੇ ਨੇ ਮਨ ਚ ਸੋਚ ਲਿਆ ਕਿ ਪ੍ਰੋਫਿਟ ਦੀ ਮੇਰਾ ਵੀ ਨਾਮ ਲੈ ਦੋ ਏਦਾਂ ਉਦੋਂ ਬਾਅਦ ਚ ਮੈਨੂੰ ਕਾਲ ਲਾ ਕੇ ਤਾਂ ਨੀ ਕਿਹਾ ਵੀ ਮੇਰਾ ਨਾਮ ਲੈ ਦੋ। ਦੇਖੋ ਇਹਨੇ ਮਨ ਚ ਹੀ ਸੋਚਿਆ ਦੇਖਦੇ ਦੇਖਦੇ ਨੇ ਕਿ ਪ੍ਰੋਫਿਟ ਦੀ ਮੇਰਾ ਨਾਮ ਲੈ ਦੋ ਉਦੋਂ ਬਾਅਦ ਚ ਜਿਹੜੀ ਤੁਹਾਡਾ ਨਾਮ ਲਿਆ ਜਿਹਦੀ ਨਾਮ ਲਈ 2 ਸਕਿੰਟ ਬਾਅਦ ਹੀ ਦੇਖੋ ਤੁਸੀਂ ਸੁਣਿਆ ਇਸ ਗਵਾਹੀ ਨੂੰ ਅੱਜ ਜਿੰਨੇ ਕੋਈ ਨੇਚਾ ਦੇ ਨਾਲ ਵਿਸ਼ਵਾਸ ਦੇ ਨਾਲ ਬੈਠੇ ਆ ਆਪਣੇ ਲੈਬ ਜੁੜੇ ਹੋਏ ਆ ਸਾਡੇ ਨਾਲ ਅੱਜ ਮੇਰਾ ਪਰਮੇਸ਼ਵਰ ਤੁਹਾਡੇ ਤੰਬੂ ਚੌੜੇ ਕਰਨ ਜਾ ਰਿਹਾ ਵਾ ਅੱਜ ਤੁਹਾਡੇ ਬਿਜ਼ਨਸ ਚੌੜੇ ਕਰਨ ਜਾ ਰਿਹਾ ਵਾ ਅੱਜ ਉਸ ਬਿਮਾਰੀ ਤੋਂ ਉਸ ਸਮੱਸਿਆ 'ਚੋਂ ਤੁਹਾਨੂੰ ਬਾਹਰ ਕੱਢਣ ਜਾ ਰਿਹਾ ਉਸ ਕੋਰਟ ਕਚਹਿਰੀ ਦੇ ਕੇਸ 'ਚੋਂ ਤੁਹਾਨੂੰ ਬਾਹਰ ਕੱਢਣ ਜਾ ਰਿਹਾ ਜਿਹਨੇ ਰਿਸੀਵ ਕਰਕੇ ਆਮੀਨ ਕਹਿ ਰਿਹਾ ਅੱਜ ਮੇਰਾ ਪਰਮੇਸ਼ਵਰ ਉਹਨਾਂ 'ਤੇ ਛੋਟੀ ਦਇਆ ਨਹੀਂ ਵੱਡੀ ਦਇਆ ਕਰਨ ਜਾ ਰਿਹਾ ਕਿਉਂਕਿ ਪਰਮੇਸ਼ਵਰ ਵਾ ਵੱਡਾ ਦਿਆਲੂ ਕਿਰਪਾਲੂ ਪਰਮੇਸ਼ਵਰ ਵਾ ਕੋਈ ਗੁਰਵਿੰਦਰ ਆ ਗੁਰਵਿੰਦਰ ਯਸੂ ਮਸੀਹ ਤੇਰੇ 'ਤੇ ਬਰਕਤ ਪਾਉਣ ਜਾ ਰਿਹਾ ਗੁਰਵਿੰਦਰ ਸਿੰਘ ਯਸੂ ਮਸੀਹ ਤੇਰੇ ਤੰਬੂ ਚੌੜੇ ਕਰਨ ਜਾ ਰਿਹਾ ਤੇਰੇ ਬਿਜ਼ਨਸ ਨੂੰ ਕਾਰੋਬਾਰ ਨੂੰ ਬਲੈਸ ਕਰਨ ਜਾ ਰਿਹਾ ਸਮੱਸਿਆ 'ਚੋਂ ਬਾਹਰ ਕੱਢਣ ਜਾ ਰਿਹਾ ਵਾ ਸੰਦੀਪ ਸਿੰਘ ਦੇਖ ਰਿਹਾ ਕੋਈ ਯਸੂ ਮਸੀਹ ਤੁਹਾਡੇ 'ਤੇ ਦਇਆ ਕਰਨ ਜਾ ਰਿਹਾ ਵਾ ਛੋਟੀ ਨਹੀਂ ਵੱਡੀ ਦਇਆ ਕਰਨ ਜਾ ਰਿਹਾ ਵਾ ਹਾਲੇਲੂਇਆ ਕਿਉਂਕਿ ਪਰਮੇਸ਼ਵਰ ਵਾ ਜਿਹੜਾ ਵੱਡਾ ਪਰਮੇਸ਼ਵਰ ਵਾ ਕੋਈ ਸੁਖਵਿੰਦਰ ਕੌਰ ਇੱਦਾਂ ਕੋਈ ਉਹਨਾਂ ਦੇ ਘਰ ਦੇ ਵਿੱਚ ਕੋਈ ਜੇਲ੍ਹ ਦੇ ਵਿੱਚ ਆ ਬਾਹਰ ਆਉਣ ਜਾ ਰਿਹਾ ਯਸੂ ਮਸੀਹ ਦੇ ਨਾਮ ਦੇ ਵਿੱਚ ਕਿਉਂਕਿ ਯਸੂ ਮਸੀਹ ਹੀ ਬਾਹਰ ਕੱਢਣ ਵਾਲਾ ਵਾ ਜੇ ਤੁਸੀਂ ਡਰ ਗਏ ਹੋ ਘਬਰਾ ਗਏ ਹੋ ਕਿ ਸਾਡੇ ਮੁੰਡੇ ਨੂੰ ਜੇਲ੍ਹ 'ਚੋਂ ਬਾਹਰ ਨਹੀਂ ਆ ਰਿਹਾ ਕੋਈ ਉਹਦੀ ਜ਼ਮਾਨਤ ਨਹੀਂ ਲੱਗ ਰਹੀ ਜਾਂ ਉਹਨੂੰ ਕੋਈ ਸਾਡੇ ਨਾਲ ਕੋਈ ਕੁਝ ਕਚਹਿਰੀ 'ਚ ਜਾਂ ਕਿਤੇ ਜਾਣ ਨੂੰ ਤਿਆਰ ਨਹੀਂ ਹੈਗਾ ਕੋਈ ਸਰਪੰਚ ਜਾਂ ਕੋਈ ਐਮ ਸੀ ਤੁਹਾਡੇ ਨਾਲ ਜਾਣ ਨੂੰ ਤਿਆਰ ਨਹੀਂ ਹੈਗਾ ਜਾਂ ਕੋਈ ਤੁਹਾਡੇ ਨਾਲ ਕੋਈ ਤੁਸੀਂ ਸੋਚਦੇ ਹੋ ਕਿ ਸਾਡੇ ਨਾਲ ਕੋਈ ਜਾਣ ਨੂੰ ਤਿਆਰ ਨਹੀਂ ਸਾਡੇ ਬੱਚੇ ਨੂੰ ਕੌਣ ਆ ਬਾਹਰ ਕਢਾਉਣ ਵਾਲਾ ਅੱਜ ਮੇਰਾ ਯਸੂ ਮਸੀਹ ਕਹਿ ਰਿਹਾ ਕਹਿੰਦਾ ਉਹਨਾਂ ਨੂੰ ਕਹਿ ਦੇ ਕਿ ਮੇਰਾ ਇੰਜਲ ਮੇਰੇ ਸਵਰਗਦੂਤ ਆ ਰਿਹਾ ਅੱਜ ਉਹ ਤੁਹਾਡੇ ਨਾਲ ਜਾ ਰਹੇ ਆ ਯਸੂ ਮਸੀਹ ਦੇ ਨਾਮ ਦੇ ਵਿੱਚ ਕਹਿੰਦਾ ਇਨਸਾਨ ਆ ਜਿਹੜਾ ਤੇਰਾ ਸਾਥ ਛੱਡ ਦੂਗਾ ਤੇਰਾ ਭੈਣ ਭਰਾ ਸਾਥ ਛੱਡ ਦੂਗਾ ਰਿਸ਼ਤੇਦਾਰ ਕੋਈ ਸਾਥ ਛੱਡ ਦੂਗਾ ਯਹੋਵਾ ਪਰਮੇਸ਼ਵਰ ਕਹਿੰਦਾ ਮੈਂ ਜਿਹਨੂੰ ਇੱਕ ਵਾਰੀ ਫੜ ਲਵਾਂ ਕਦੇ ਨਾ ਮੈਂ ਛੱਡੂੰਗਾ ਉਹਨੂੰ ਹਾਲੇਲੂਇਆ ਅੱਜ ਜਿੰਨੇ ਕਹਿ ਰਿਹਾ ਕਿ ਸਾਡੀ ਬਾਂਹ ਫੜਨ ਨੂੰ ਤਿਆਰ ਨਹੀਂ ਬਾਂਹ ਫੜਨ ਨੂੰ ਤਿਆਰ ਨਹੀਂ ਅੱਜ ਯਸੂ ਮਸੀਹ ਕਹਿੰਦਾ ਮੈਂ ਤੁਹਾਡੀ ਬਾਂਹ ਫੜ ਲਈ ਆ ਯਸੂ ਮਸੀਹ ਕਹਿੰਦਾ ਮੈਂ ਦਇਆ ਕਰਕੇ ਹਟੂੰਗਾ ਤੁਹਾਡੇ ਉੱਤੇ ਹਾਲੇਲੂਇਆ ਯਸੂ ਮਸੀਹ ਆ ਜਿਹੜਾ ਦਿਆਲੂ ਕਿਰਪਾਲੂ ਪਰਮੇਸ਼ਵਰ ਵਾ ਆਓ ਆਪਾਂ ਇੱਕ ਬਚਨ ਦੇ ਵਿੱਚ ਆਵਾਂਗੇ ਬਚਨ ਤੋਂ ਪਹਿਲਾਂ ਇੱਕ ਪ੍ਰਾਰਥਨਾ ਕਰਾਂਗੇ ਆਪਾਂ ਪਰਮੇਸ਼ਵਰ ਦੀ ਦਾਸੀ ਦੇ ਨਾਲ
ਹਲੇਲੂਇਆ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਧੰਨਵਾਦ ਜਿੰਨੇ ਵੀ ਸਾਡੇ ਦੇ ਨਾਲ ਲਾਈਵ ਜੁੜੇ ਹੋਏ ਆ, ਦੇਸ਼ਾਂ ਵਿਦੇਸ਼ਾਂ 'ਚੋਂ ਜੁੜੇ ਆ, ਇੰਡੀਆ 'ਚੋਂ ਜੁੜੇ ਆ, ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਸਾਰੇ ਜਣੇ ਆਪੋ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਾਂ ਸਿਰਾਂ ਨੂੰ ਝੁਕਾਵਾਂਗੇ, ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਵਾਂਗੇ। ਹਾਲੇਲੂਇਆ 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 ਹਾਲੇਲੂਇਆ। ਅਨੁਗ੍ਰਹਿਕਾਰੀ ਪਰਮੇਸ਼ਰ ਪ੍ਰਭੂ ਯੇਸੂ ਮਸੀਹ ਜੀ, ਅਸੀਂ ਤੁਹਾਡਾ ਸ਼ੁਕਰ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਸੀਂ ਹੁਣ ਤੱਕ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਸੰਭਾਲ ਕੇ ਰੱਖਿਆ, ਮੇਰੇ ਆਂਢੀਆਂ ਗੁਆਂਢੀਆਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਯਿਸੂ। ਤੂੰ ਮੇਰੀ ਸਾਰੀ ਕਲੀਸਿਆ ਨੂੰ ਸੰਭਾਲ ਕੇ ਰੱਖਿਆ, ਤੂੰ ਆਪਣੇ ਸਾਰੇ ਦਾਸਾਂ ਦਾਸੀਆਂ ਨੂੰ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ, ਤੂੰ ਕੁੱਲ ਦੁਨੀਆਂ ਨੂੰ ਸੰਭਾਲ ਕੇ ਰੱਖਿਆ ਪ੍ਰਭੂ ਯਿਸੂ। ਮੈਂ ਤੇਰਾ ਸ਼ੁਕਰ ਤੇਰਾ ਧੰਨਵਾਦ ਕਰਦੀ ਹਾਂ ਮਹਾਨ ਪਰਮੇਸ਼ਰ। ਤੂੰ ਮਹਿਮਾ ਦੇ ਯੋਗ ਹਾਂ, ਤੂੰ ਵਡਿਆਈ ਦੇ ਯੋਗ ਹਾਂ ਯਿਸੂ ਰਾਜਾ। ਤੂੰ ਆਪਣੀ ਮਹਿਮਾ ਨੂੰ ਲੈ, ਆਪਣੀ ਵਡਿਆਈ ਨੂੰ ਲੈ ਸਵਰਗ ਦੇ ਵਿੱਚੋਂ ਪਿਤਾ ਪੁੱਤਰ ਪਵਿੱਤਰ ਆਤਮਾ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਥੈਂਕ ਯੂ ਕਰਦੀ ਹਾਂ ਯਿਸੂ ਰਾਜਾ ਇਹਨਾਂ ਸਾਹਾਂ ਦੇ ਲਈ। ਪਿਤਾ ਪਰਮੇਸ਼ਰ ਮੈਂ ਕੋਟੀ ਕੋਟੀ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ। ਤੇਰੀ ਦਇਆ ਨੂੰ ਮੰਗਦੀ ਹਾਂ, ਕਿਰਪਾ ਨੂੰ ਮੰਗਦੀ ਹਾਂ ਪਿਤਾ ਪਰਮੇਸ਼ਰ, ਇੱਕ ਇੱਕ ਉੱਤੇ ਹਮੇਸ਼ਾ ਬਣੀ ਰਹੇ ਪ੍ਰਭੂ। ਜਿਵੇਂ ਤੁਸੀਂ ਕਲਾਮ ਦੇ ਵਿੱਚ ਲਿਖਿਆ ਕਿ ਧਰਤੀ ਆਕਾਸ਼ ਟਲ ਜਾਣਗੇ, ਮੇਰੇ ਮੂੰਹ ਦੇ ਬਚਨ ਕਦੇ ਨਹੀਂ ਟਲਣਗੇ ਪ੍ਰਭੂ, ਸੱਚਮੁੱਚ ਅੱਜ ਦਾ ਬਚਨ ਪਿਤਾ ਪਰਮੇਸ਼ਰ ਹਰ ਇੱਕ ਦੀਆਂ ਮਨਾਂ ਦੀਆਂ ਫੱਟੀਆਂ ਉੱਤੇ ਲਿਖਿਆ ਜਾਏ ਜਿੰਦਾ ਖੁਦਾ। ਮੈਂ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ, ਤੇਰੀ ਦਇਆ ਨੂੰ ਮੰਗਦੀ ਹਾਂ, ਕਿਰਪਾ ਨੂੰ ਮੰਗਦੀ ਹਾਂ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਸੱਚਮੁੱਚ ਤੂੰ ਜਗਤ ਦੇ ਨਾਲ ਐਸਾ ਪ੍ਰੇਮ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਪ੍ਰਭੂ ਯਿਸੂ ਮਸੀਹ ਜੀ। ਤੁਸੀਂ ਮੇਰੇ ਪਾਪਾਂ ਦੀ ਖਾਤਰ, ਮੇਰੇ ਗੁਨਾਹਾਂ ਦੀ ਖਾਤਰ ਇਸ ਦੁਨੀਆ 'ਤੇ ਆਏ, ਆਪਣਾ ਪਵਿੱਤਰ ਲਹੂ ਬਹਾਇਆ, ਕੈਲਵਰੀ ਕਰੂਸ 'ਤੇ ਚੜ੍ਹੇ ਪ੍ਰਭੂ ਜੀ। ਸਾਡੀ ਖਾਤਰ ਆਪਣੇ ਪਵਿੱਤਰ ਹੱਥਾਂ ਪੈਰਾਂ ਵਿੱਚ ਕੈਲ ਠਕਵਾਏ, ਸਿਰ 'ਤੇ ਕੰਢਿਆਂ ਦਾ ਤਾਜ ਲਿਆ, ਪਸਲੀ 'ਚ ਨੇਜਾ ਖਾਧਾ ਜਿੰਦਾ ਖੁਦਾ। ਤੂੰ ਮੇਰੀ ਖਾਤਰ ਪਿੱਠ 'ਤੇ 43 ਕੋੜੇ ਖਾਧੇ, ਮਾਰੇ ਗਏ, ਦਫਨਾਏ ਗਏ, ਔਰ ਤੀਸਰੇ ਦਿਨ ਮੁਰਦਿਆਂ 'ਚੋਂ ਜੀ ਉੱਠੇ ਜਿੰਦਾ ਖੁਦਾ। ਸੱਚਮੁੱਚ ਤੂੰ ਅੱਜ ਵੀ ਜਿੰਦਾ ਸਾਡੇ 'ਚ ਮੌਜੂਦ ਹਾਂ ਸਾਮਰਥੀ ਪਿਤਾ। ਮੈਂ ਤੇਰਾ ਸ਼ੁਕਰ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ। ਜਿੰਨੇ ਵੀ ਸਾਵਰ ਆਫ ਬਲੈਸਿੰਗ ਚਰਚ ਦੇ ਨਾਲ ਜੁੜੇ ਆ ਪ੍ਰਭੂ, ਹੋਲੀਗੜ ਚਰਚ ਦੇ ਨਾਲ ਜੁੜੇ ਆ ਜਿੰਦਾ ਖੁਦਾ, ਤੇਰੇ ਬੱਚੇ ਪਿਤਾ ਪਰਮੇਸ਼ਰ ਤੇਰੇ 'ਤੇ ਵਿਸ਼ਵਾਸ ਕਰਦੇ ਆ ਪ੍ਰਭੂ, ਤੂੰ ਉਹਨਾਂ ਦੇ ਵਿਸ਼ਵਾਸ ਨੂੰ ਕਦੇ ਵੀ ਡਾਵਾਂਡੋਲ ਨਾ ਹੋਣ ਦੇ ਜਿੰਦਾ ਖੁਦਾ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ। ਤੂੰ ਹਰ ਇੱਕ ਨੂੰ ਕਰੋਨਾ ਦੇ ਵਾਇਰਸ ਤੋਂ ਬਚਾ ਕੇ ਰੱਖਿਆ, ਇਹ ਬਲੈਕ ਫੰਗਸ ਦੀ ਬਿਮਾਰੀਆਂ ਤੋਂ ਬਚਾ ਕੇ ਰੱਖਿਆ ਪਿਤਾ ਪਰਮੇਸ਼ਰ, ਮੈਂ ਤੇਰਾ ਸ਼ੁਕਰ ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ ਯਿਸੂ। ਤੇਰੇ ਬੱਚੇ ਪਿਤਾ ਪਰਮੇਸ਼ਰ ਅੱਜ ਤੇਰਾ ਪਵਿੱਤਰ ਬਚਨ ਖੋਲ੍ਹਣ ਜਾ ਰਹੇ ਹਾਂ ਪਿਤਾ ਪਰਮੇਸ਼ਰ, ਜੋ ਵੀ ਤੇਰੇ ਦਾਸ ਸਾਡੇ ਲਈ ਅਭਿਸ਼ੇਕ ਬਚਨ ਲੈ ਕੇ ਆਇਆ ਖੁਦਾਬੰਦ, ਉਹ ਤੂੰ ਜਾਣਦਾ ਪਿਤਾ ਪਰਮੇਸ਼ਰ। ਇਹ ਅੱਜ ਦਾ ਬਚਨ ਪਿਤਾ ਪਰਮੇਸ਼ਰ ਹਰ ਇੱਕ ਦੀਆਂ ਮਨਾਂ ਦੀਆਂ ਪੱਟੀਆਂ ਉੱਤੇ ਲਿਖਿਆ ਜਾਏ ਪਿਤਾ ਪਰਮੇਸ਼ਰ। ਇਸ ਬਚਨ ਦੇ ਦੁਆਰਾ ਪਿਤਾ ਪਰਮੇਸ਼ਰ ਰੋਗੀ ਹੀਲ ਹੋਣ ਜਿੰਦਾ ਖੁਦਾ ਪ੍ਰਭੂ, ਇਸ ਬਚਨ ਦੇ ਦੁਆਰਾ ਅੰਨੇ ਦੇਖਣ, ਲੰਗੜੇ ਚੱਲਣ ਜਿੰਦਾ ਖੁਦਾ ਪ੍ਰਭੂ, ਇਸ ਬਚਨ ਦੇ ਦੁਆਰਾ ਕਾਲਾ ਪੀਲੀਆ ਜਾਏ, ਏੜਜ ਜਾਏ ਜਿੰਦਾ ਖੁਦਾ ਪ੍ਰਭੂ, ਇਸ ਬਚਨ ਦੇ ਦੁਆਰਾ ਉਹਨਾਂ ਭੈਣਾਂ ਦੀਆਂ ਕੁੱਖਾਂ ਨੂੰ ਖੋਲ੍ਹ ਦੇ ਪ੍ਰਭੂ, ਜੋ ਅੱਜ ਤੱਕ ਬਾਂਹ ਜਾ ਯਿਸੂ ਰਾਜਾ ਪ੍ਰਭੂ, ਹਰ ਇੱਕ ਰੂਹ ਤੇਰੇ 'ਤੇ ਵਿਸ਼ਵਾਸ ਕਰੇ ਪਿਤਾ ਪਰਮੇਸ਼ਰ, ਬਚਾਈ ਜਾਵੇ, ਨਾਸ ਨਾ ਹੋਵੇ ਜਿੰਦਾ ਖੁਦਾ, ਸਦੀਪਕ ਜੀਵਨ ਪਾਵੇ ਪਿਤਾ ਪਰਮੇਸ਼ਰ। ਉਹ ਸਮਾਂ ਆ ਚੁੱਕਿਆ, ਫਸਲ ਪੱਕ ਚੁੱਕੀ ਆ, ਵਾਢੇ ਬਹੁਤ ਘੱਟ ਆ ਜਿੰਦਾ ਖੁਦਾ ਪ੍ਰਭੂ ਯਿਸੂ, ਉਹ ਸਮਾਂ ਸੱਚਮੁੱਚ ਆ ਚੁੱਕਿਆ, ਤੁਸੀਂ ਬਹੁਤ ਜਲਦੀ ਆਉਣ ਵਾਲੇ ਆ ਜਿੰਦਾ ਖੁਦਾ। ਹਰ ਇੱਕ ਦੀ ਜ਼ਿੰਦਗੀ 'ਚ ਵੱਡਾ ਚਮਤਕਾਰ ਕਰੋ ਪ੍ਰਭੂ, ਹਰ ਇੱਕ ਰੂਹ ਬਚਾਈ ਜਾਵੇ ਜਿੰਦਾ ਖੁਦਾ, ਹਰ ਇੱਕ ਘੁਟਨਾ ਤੇਰੇ ਅੱਗੇ ਝੁਕੇ ਯਿਸੂ ਰਾਜਾ ਪ੍ਰਭੂ ਯਿਸੂ। ਮੈਂ ਦੇਸ਼ਾਂ ਵਿਦੇਸ਼ਾਂ ਲਈ ਸੁੱਖ ਸ਼ਾਂਤੀ ਮੰਗਦੀ ਹਾਂ ਪਿਤਾ ਪਰਮੇਸ਼ਰ, ਕੋਨੇ ਕੋਨੇ ਲਈ ਸੁੱਖ ਸ਼ਾਂਤੀ ਮੰਗਦੀ ਹਾਂ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਕਰਦੀ ਹਾਂ ਪ੍ਰਭੂ। ਹੁਣ ਮੈਂ ਤੁਹਾਡੇ ਦੁਆਸ ਲਈ ਪਿਤਾ ਪਰਮੇਸ਼ਰ ਪ੍ਰਾਰਥਨਾ ਕਰਦੀ ਹਾਂ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੂੰ ਮੂਸਾ ਦੇ ਉੱਤੇ ਅਭਿਸ਼ੇਕ ਨੂੰ ਛੱਡਦਾ ਸੀ ਪ੍ਰਭੂ, ਏਲੀਆ ਦੇ ਉੱਤੇ ਆਪਣੇ ਅਭਿਸ਼ੇਕ ਨੂੰ ਛੱਡਦਾ ਸੀ ਖੁਦਾਬੰਦ ਪ੍ਰਭੂ ਯਿਸੂ ਜੀ, ਅੱਜ ਉਹੀ ਅਭਿਸ਼ੇਕ ਮੈਂ ਤੁਹਾਡੇ ਦਾਸ ਲਈ ਮੰਗਦੀ ਹਾਂ ਪਿਤਾ ਪਰਮੇਸ਼ਰ। ਤੂੰ ਆਪਣੇ ਦਾਸ ਨੂੰ ਅੱਗ ਦੇ ਸੋਹਲੇ ਬਣਾ ਕੇ ਇਸਤੇਮਾਲ ਕਰਨਾ ਪਿਤਾ ਪਰਮੇਸ਼ਰ। ਤੂੰ ਆਪਣੇ ਦਾਸ ਨੂੰ ਔਖੀਆਂ ਅਤੇ ਡੂੰਘੀਆਂ ਗੱਲਾਂ ਸਿਖਾ ਪਵਿੱਤਰ ਆਤਮਾ ਜੀ, ਤੁਸੀਂ ਸਾਡੀ ਗਵਾਹੀ ਕਰਨਾ ਪਿਤਾ ਪਰਮੇਸ਼ਰ, ਸਾਡੇ ਅੰਦਰੋਂ ਕਮੀਆਂ ਕਮਜ਼ੋਰੀਆਂ ਦੂਰ ਕਰੋ, ਘਟੀਆਂ ਨੂੰ ਪੂਰੀਆਂ ਕਰੋ ਜਿੰਦਾ ਖੁਦਾ। ਅਸੀਂ ਜੋ ਕੁਛ ਮੰਗਿਆ ਤੂੰ, ਮੈਂ ਸਵਰਗ ਦੇ ਵਿੱਚੋਂ ਰਿਸੀਵ ਕਰਦੀ ਹਾਂ, ਤੁਸੀਂ ਮੈਨੂੰ ਦੇ ਦਿੱਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਤਾ ਪਰਮੇਸ਼ਰ। ਬਾਕੀ ਦਾ ਰਹਿੰਦਾ ਸਮਾਂ ਮੈਂ ਤੇਰੇ ਪਵਿੱਤਰ ਹੱਥਾਂ ਵਿੱਚ ਸੌਂਪਦੀ ਹਾਂ, ਤੇਰੀ ਦਇਆ ਤੇਰੀ ਕਿਰਪਾ ਸਭ ਦੇ ਉੱਤੇ ਹੋ ਚੁੱਕੀ ਆ ਪ੍ਰਭੂ, ਯਿਸੂ ਮਸੀਹ ਕੇ ਮਿੱਠੇ ਅਤੇ ਸਾਮਰਥੀ ਜਿੰਦਾ ਨਾਮ ਵਿੱਚ ਮੰਗਦੇ ਹਾਂ, ਆਮੀਨ ਆਮੀਨ ਆਮੀਨ। ਮੈਂ ਤੁਹਾਨੂੰ ਇੱਕ ਗਵਾਹੀ ਸੁਣਾਊਂਗਾ ਹੋਰ। ਇੱਕ ਮੈਂ ਭੈਣ ਦੀ ਨਾ ਇੱਦਾਂ ਫਰਫੈਸੀ ਕੀਤੀ, ਮੈਂ ਕਿਹਾ ਵੀ ਕੋਈ ਟਰਾਂਸਪੋਰਟ ਦਾ ਕੰਮ ਕਰਦਾ, ਕੋਈ ਕੀ ਅਤੇ ਨਾਮ ਆ ਕੋਈ ਇੱਦਾਂ ਕਮਲ, ਅਤੇ ਪਰਮੇਸ਼ੁਰ ਉਹਨਾਂ ਦੇ ਤੰਬੂ ਚੌੜੇ ਕਰਨ ਜਾ ਰਿਹਾ, ਕੋਈ ਛੋਟਾ ਬਿਜ਼ਨਸ ਨਹੀਂ, ਵੱਡਾ ਬਿਜ਼ਨਸ ਦੇਣ ਜਾ ਰਿਹਾ ਉਹਨਾਂ ਨੂੰ, ਕੋਈ ਵਧੀਆ ਬਿਜ਼ਨਸ ਛੋਟਾ ਸੀ ਵੱਡਾ ਕਰਨ ਜਾ ਰਿਹਾ। ਦੇਖੋ ਮੈਂ ਤੁਹਾਨੂੰ ਤਾਂ ਗਵਾਹੀ ਦਿਖਾਉਣਾ ਮੈਂ ਹਾਂ, ਜਿੰਨੇ ਵਿਸ਼ਵਾਸ ਕਰਦੇ ਆ ਲੈਬ ਜੁੜੇ ਹੋਏ ਆ ਕਿ ਪਰਮੇਸ਼ੁਰ ਅੱਜ ਸਾਡੀ ਵੀ ਤੂੰ ਗਵਾਹੀ ਬਣਾਵੇਗਾ, ਅੱਜ ਤੁਹਾਡੀ ਬਣਾਉਣ ਜਾ ਰਿਹਾ ਪਰਮੇਸ਼ੁਰ ਗਵਾਹੀ। ਉਹ ਭੈਣ ਦੀ ਆਪਾਂ ਗਵਾਹੀ ਨੂੰ ਸੁਣਾਂਗੇ, ਦੇਖੋ ਪਰਮੇਸ਼ੁਰ ਨੇ ਉਹਦਾ ਕਿੱਡਾ ਕੰਮ ਖੋਲ੍ਹ ਦਿੱਤਾ ਯਿਸੂ ਦੇ ਨਾਮ ਦੇ ਵਿੱਚ। ਹਾਂਜੀ, ਜੈ ਮਸੀਹ ਦੀ। ਮੇਰਾ ਨਾਮ ਕਮਲਜੀਤ ਕੌਰ ਗੈਲ ਹੈ, ਮੈਂ ਕੈਨੇਡਾ ਤੋਂ ਬੋਲਦੀ ਹਾਂ।
ਸਾਰੀ ਕਲੀਸੀਆ ਪ੍ਰਭੂ ਜੀਸੂ ਪਿਤਾ ਜੀ ਨੂੰ ਜੈ ਮਸੀਹ ਜੀ ਦੀ, ਸਾਰੀ ਕਲੀਸੀਆ ਨੂੰ ਜੈ ਮਸੀਹ ਜੀ ਦੀ, ਪ੍ਰੋਫਟ ਵੀਰ ਜੀ ਅਵਤਾਰ ਭੈਣ ਜੀ ਮੇਰੇ ਬੱਚਿਆਂ ਨੂੰ ਜੈ ਮਸੀਹ ਜੀ ਦੀ। ਮੇਰੀ ਪਹਿਲੀ ਗਵਾਹੀ ਇਹ ਕਿ ਮੇਰਾ ਬੇਟਾ ਬਹੁਤ ਅਪਸੈਟ ਰਹਿੰਦਾ ਸੀ, ਮੇਰਾ ਬੇਟਾ ਕੰਮ ਬਹੁਤ ਕਰਦਾ ਸੀ ਪਰ ਉਹਦਾ ਨੁਕਸਾਨ ਬਹੁਤ ਹੁੰਦਾ ਸੀ, ਪੈਸਾ ਨਹੀਂ ਸੀ ਉਹਦੇ ਅਕਾਊਂਟ 'ਤੇ ਖੜ੍ਹਦਾ ਕੋਈ। ਬੱਚਾ ਮੇਰਾ ਕਈ ਵਾਰੀ ਰੋਂਦਾ ਵੀ ਸੀ ਰਾਤ ਨੂੰ, ਕਈ ਵਾਰੀ ਉਹਨੇ ਕਹਿਣਾ ਮੈਨੂੰ ਨੀਂਦ ਨਹੀਂ ਆਉਂਦੀ, ਉਹਨੇ ਕਹਿਣਾ ਮੇਰਾ ਸਿਰ ਬਹੁਤ ਭਾਰਾ ਭਾਰਾ ਰਹਿੰਦਾ, ਸਾਡੇ ਨਾਲ ਗੱਲ ਵੀ ਨਹੀਂ ਸੀ ਕਈ ਵਾਰੀ ਕਰਦਾ, ਅਤੇ ਬਾਹਰ ਫਰਿੰਡਾਂ ਕੋਲ ਚਲਿਆ ਜਾਣਾ, ਆਪਣੀਆਂ ਬਾਕੀ ਲੜਕੀਆਂ ਦੇ ਚੱਕਰਾਂ 'ਚ ਪੈ ਗਿਆ ਸੀ। ਮੈਂ ਪ੍ਰੋਫਿਟ ਵੀਰ ਜੀ ਨੂੰ ਫੋਨ ਲਾਇਆ, ਇਹਨਾਂ ਨੇ ਪ੍ਰਾਰਥਨਾ ਕੀਤੀ, ਇਹਨਾਂ ਨੇ ਜਦੇ ਕਹਿ ਦਿੱਤਾ ਕਿ ਭੈਣ ਜੀ ਮੈਨੂੰ ਪਤਾ, ਸੋ ਮੇਰਾ ਬੇਟਾ ਹੁਣ ਬਿਲਕੁਲ ਚੰਗਾ ਅਤੇ ਸ਼ਾਂਤ ਹੋ ਚੁੱਕਿਆ, ਬਿਲਕੁਲ ਚੰਗਾ ਅਤੇ ਸ਼ਾਂਤ ਹੋ ਚੁੱਕਿਆ। ਮੈਂ ਪ੍ਰਭੂ ਜੀਸੂ ਪਿਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਆਪਣੇ ਪ੍ਰੋਫਿਟ ਵੀਰ ਜੀ ਦਾ, ਭੈਣ ਜੀ ਦਾ, ਬੱਚਿਆਂ ਦਾ, ਜਿਨ੍ਹਾਂ ਨੇ ਸਾਡੇ ਲਈ ਪ੍ਰਾਰਥਨਾ ਕੀਤੀਆਂ, ਅਤੇ ਮੈਂ ਆਪਣੀ ਭੈਣ ਜਸਪ੍ਰੀਤ ਕੌਰ ਗਿੱਲ ਦਾ ਜਿਹਨੇ ਮੈਨੂੰ ਪ੍ਰਭੂ ਜੀਸੂ ਪਿਤਾ ਜੀ ਦੇ ਲੜ ਲਾਇਆ। ਮੇਰੀ ਦੂਸਰੀ ਗਵਾਹੀ ਇਹ ਆ ਕਿ ਮੇਰੇ ਬੇਟੇ ਦਾ ਇੱਕਦਮ ਕੰਮ ਬੰਦ ਹੋ ਗਿਆ ਕਿਸੇ ਕਾਰਨ, ਕਿਉਂਕਿ ਬੇਟੇ ਦੇ ਸਿਰ 'ਤੇ ਕਰਜ਼ਾ ਬਹੁਤ ਆ, ਉਹਦੀਆਂ ਪੇਮੈਂਟਾਂ ਬਹੁਤ ਆ। ਮੈਂ ਵੀਰ ਜੀ ਨੂੰ ਫੋਨ ਲਾਇਆ ਕਿ ਵੀਰ ਜੀ ਪਲੀਜ਼ ਮੇਰੇ ਬੇਟੇ ਦਾ ਕੰਮ ਬੰਦ ਹੋ ਗਿਆ, ਬਿਨਾਂ ਕੰਮ ਤੋਂ ਉਹਦਾ ਸਰਨਾ ਨਹੀਂ, ਉਹਨੇ ਪੇਮੈਂਟਾਂ ਗੱਲ 'ਚ ਬਹੁਤ ਪਾਈਆਂ ਹੋਈਆਂ ਆਪਦੇ। ਪ੍ਰੋਫਿਟ ਵੀਰ ਜੀ ਨੇ ਪ੍ਰਾਰਥਨਾ ਕੀਤੀ ਮੇਰੇ ਬੱਚੇ ਨੂੰ, ਦੂਸਰੇ ਦਿਨ ਹੀ ਬਹੁਤ ਵਧੀਆ ਕੰਮ ਮਿਲ ਗਿਆ। ਵੀਰ ਜੀ ਇੱਕ ਦਿਨ ਪ੍ਰੋਫੈਸੀ ਕਰਦੇ ਸਨ, ਮੈਂ ਉਹਨਾਂ ਨੂੰ ਰਿਸੀਵ ਕੀਤਾ, ਉਹਨਾਂ ਨੇ ਪ੍ਰੋਫੈਸੀ 'ਚ ਕਿਹਾ ਸੀ ਕਿ ਕਈਆਂ ਦੇ ਬੱਚਿਆਂ ਨੂੰ ਟਰਾਂਸਪੋਰਟ ਦੇ ਵਿੱਚ ਬਹੁਤ ਵਧੀਆ ਪੜ੍ਹਿਆ ਲਿਖਿਆ ਕੰਮ ਮਿਲਣ ਜਾ ਰਿਹਾ, ਮੈਂ ਰਿਸੀਵ ਕੀਤਾ। ਸੋ ਮੇਰੇ ਬੱਚੇ ਨੂੰ ਬਹੁਤ ਵਧੀਆ ਟਰੱਕ ਦਾ ਕੰਮ ਮਿਲ ਗਿਆ। ਮੈਂ ਪ੍ਰਭੂ ਜੀਸੂ ਪਿਤਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਆਪਾਂ ਜੀਸੂ ਪਿਤਾ 'ਚ ਬਿਲੀਵ ਰੱਖੀਏ, ਵਿਸ਼ਵਾਸ ਰੱਖੀਏ, ਉਹ ਆਪਣੇ ਕਸ਼ਟ ਕੱਢਦੇ ਆ, ਉਹ ਆਪਣੇ ਕਸ਼ਟ ਕੱਢਦੇ। ਸਾਰੀ ਕਲੀਸੀਆ ਦਾ ਧੰਨਵਾਦ ਕਰਦੀ ਹਾਂ। ਹਾਲੇਲੂਇਆ, ਹਾਲੇਲੂਇਆ, ਆਮੀਨ, ਆਮੀਨ। ਦੇਖੋ, ਸੁਣਿਆ ਤੁਸੀਂ ਇਸ ਗਵਾਹੀ ਨੂੰ। ਜਦੋਂ ਕੋਈ ਪ੍ਰੋਫੈਸੀ ਹੁੰਦੀ ਆ, ਤੁਹਾਡੀ ਪਵਿੱਤਰ ਆਤਮਾ ਕੰਨੀ ਹੁੰਦੀ ਆ ਇਹ, ਮੈਂ ਪਰਮੇਸ਼ਵਰ ਦਾ ਦਾਸ ਮਾਂ, ਜਦੋਂ ਮੈਨੂੰ ਯਿਸੂ ਮਸੀਹ ਯਹੋਵਾ ਪਰਮੇਸ਼ਵਰ ਕਹਿੰਦਾ ਵਾ, ਤਾਂ ਮੈਂ ਫਿਰ ਬੋਲਦਾ ਵਾਂ, ਮੈਂ ਆਪਦੀ ਮਰਜ਼ੀ ਨਾਲ ਨਹੀਂ ਬੋਲਦਾ। ਅੱਜ ਤੁਸੀਂ ਜਿੰਨੇ ਲੈਬ ਜੁੜੇ ਹੋਏ ਆ, ਅੱਜ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਅੱਜ ਸਾਡੀ ਵੀ ਕੋਈ ਪ੍ਰੋਫੈਸੀ ਹੋਵੇ, ਇਹ ਪਰਮੇਸ਼ਵਰ ਦਾ ਦਾਸ ਪ੍ਰੋਫੈਸੀ ਕਰੇ ਸਾਡੀ। ਪਰਮੇਸ਼ਵਰ ਇਹਨਾਂ ਤੂੰ ਕਰਵਾਉਣ ਵਾਲਾ ਯਹੋਵਾ, ਤੂੰ ਪਰਮੇਸ਼ਵਰ ਦਇਆ ਕਰਨ ਵਾਲਾ, ਮੈਂ ਪਰਮੇਸ਼ਵਰ ਦਾ ਦਾਸ ਮਾਂ, ਪਵਿੱਤਰ ਆਤਮਾ ਦੇ ਦੁਆਰਾ ਅੱਜ ਮੈਂ ਸੱਚਮੁੱਚ ਪ੍ਰੋਫੈਸੀ ਕਰਦਾ ਕਿ ਜਿੰਨੇ ਬੈਠੇ ਲੈਬ ਜੁੜੇ ਹੋਏ ਆ, ਅੱਜ ਕੋਈ ਖਾਲੀ ਹੱਥ ਉੱਠਣ ਵਾਲਾ ਨਹੀਂ, ਅੱਜ ਪਰਮੇਸ਼ਵਰ ਦਇਆ ਕਰੂਗਾ ਸਭ 'ਤੇ। ਮੈਂ ਦੇਖ ਰਿਹਾ ਕੋਈ ਚਿੱਟੀ ਸ਼ਰਟ ਪਈ ਹੋਈ ਆ ਇੱਥੋਂ, ਕੋਈ ਉਹਦੇ ਲਮਕਦਾਰ ਮਾਲ ਜਿਹਾ ਕੋਈ ਪਰਨਾ ਜਿਹਾ ਪਾ ਕੇ ਇੱਦਾਂ ਬੈਠਾ ਹੋਇਆ ਦੇਖ ਰਿਹਾ ਵਾ, ਯਿਸੂ ਮਸੀਹ ਇੱਦਾਂ ਦਾ ਕੋਈ ਕੰਮ ਆ ਉਹਨਾਂ ਦੇ, ਕੋਈ ਟਰਾਂਸਪੋਰਟ ਦੇ, ਕੋਈ ਇੱਦਾਂ ਕੋਈ ਬਾਹਰ ਗਿਆ ਹੋਇਆ ਕਿਤੋਂ, ਕੋਈ ਇੱਦਾਂ ਦੇਖਦਾ ਕੋਈ ਉਹਨਾਂ, ਕੋਈ ਟੈਕਸੀ ਇੱਦਾਂ ਕੋਈ ਕੰਮ ਜਿਹੇ ਨੇ ਖੋਲ੍ਹਣ ਜਾ ਰਿਹਾ ਪਰਮੇਸ਼ਵਰ, ਛੋਟੇ ਨਹੀਂ ਵੱਡੇ ਖੋਲ੍ਹਣ ਜਾ ਰਿਹਾ ਵਾ। ਆਓ ਆਪਾਂ ਇੱਕ ਹੋਰ ਗਵਾਹੀ ਨੂੰ ਸੁਣਾਂਗੇ। ਇੱਕ ਭੈਣ, ਉਹਦੇ ਬੱਚੇ ਦਾ ਬੁਖਾਰ ਨਹੀਂ ਸੀ ਲੈ ਰਿਹਾ, ਉਹ ਬੱਚਾ ਉਹਦਾ ਬਹੁਤ ਦਿਨਾਂ ਤੋਂ ਬੁਖਾਰ ਦੇ ਵਿੱਚ ਉੰਝ ਰਿਹਾ ਸੀ। ਦੇਖਣ ਵਾਲੇ ਵਾਸਤੇ ਗਵਾਹੀ ਉੱਦਾਂ ਹੀ ਹੋਣੀ ਆ, ਪਰ ਗਵਾਹੀ ਛੋਟੀ ਨਹੀਂ ਵੱਡੀ ਆ ਇਹ, ਹਾਲੇਲੂਇਆ। ਕਿਉਂਕਿ ਦੇਖਣ ਵਾਲੇ ਵਾਸਤੇ ਆਪਾਂ ਕਿਸੇ ਦੀ ਜਦੋਂ ਕੋਈ ਦੇਖਦੇ ਹਾਂ, ਅਤੇ ਜਿਹੜੇ ਹਮਦਰਦੀ ਹੁੰਦੇ ਉਹ ਸਿੱਖਦੇ ਕਿ ਨਹੀਂ ਜੀ ਬਹੁਤ ਵੱਡੀ ਗਵਾਹੀ ਆ ਇਹ, ਹਾਲੇ। ਕਈ ਵਾਰੀ ਆਪਾਂ ਕੋਈ ਹਲਕੇ 'ਚ ਲੈ ਜਾਂਦੇ ਹਾਂ ਕਿਸੇ ਗੱਲ ਨੂੰ ਕਿ ਚਲੋ ਕੋਈ ਨਹੀਂ ਜੀ, ਫਿਰ ਕਿਉਂ ਕਿ ਬੁਖਾਰ ਉਤਰਿਆ ਵਾ, ਹਲਕੇ 'ਚ ਲੈ ਜਾਂਦੇ ਹਾਂ। ਦੇਖੋ ਉਹ ਕਿੰਨੀਆਂ ਦਵਾਈਆਂ ਲਈਆਂ ਹੋਣੀਆਂ ਉਹਨੇ ਵਿਚਾਰੀ ਨੇ, ਕਿੰਨਾ ਕੁਛ ਕੀਤਾ ਹੋਣਾ ਵਾ। ਜਿਹਦਾ ਬੱਚਾ ਹੁੰਦਾ ਉਹ ਮਾਂ ਨੂੰ ਪਤਾ ਹੁੰਦਾ ਕਿ ਇਹ ਬੱਚਾ ਕਿਵੇਂ ਬੁਖਾਰ ਦੇ ਨਾਲ ਤੜਫ ਰਿਹਾ ਵਾ, ਵੀ ਇਹਨੂੰ ਕੋਈ ਚੰਗੀ ਦਵਾਈ ਦੇ ਦਿਉ ਜਾਂ ਕੋਈ ਚੰਗਾ ਟੀਕਾ ਲਾ ਦਿਉ, ਇੱਦਾਂ ਸੋਚਦੀ ਹੋਣੀ ਆ। ਫਿਰ ਉਹਦੇ ਮਨ ਦੇ ਵਿੱਚ ਆਇਆ ਕਿ ਸਭ ਨੂੰ ਚੰਗਾ ਤਾਂ ਪਰਮੇਸ਼ਵਰ ਹੀ ਆ, ਜਿਹੜੀ ਦਵਾਈ ਦੇ ਨਾਲ ਨਹੀਂ ਠੀਕ ਹੋ ਸਕਦਾ, ਦਵਾ ਦੇ ਨਾਲ ਠੀਕ ਹੋ ਸਕਦਾ। ਉਹਦੇ ਮਾਇੰਡ 'ਚ, ਉਹਦੇ ਦਿਮਾਗ 'ਚ ਆਇਆ ਕਿ ਮੈਂ ਅਨੋਇੰਟਿੰਗ ਆਇਲ ਆ ਜਿਹੜਾ ਆਇਲ ਚਰਚ ਵਿੱਚੋਂ ਲਿਆਂਦਾ ਸੀ ਸਾਵਰ ਬਲੈਸਿੰਗ ਵਿੱਚੋਂ, ਕਿ ਮੈਂ ਉਹ ਇਹਦੇ ਲਾ ਦਿੰਦੀ ਹਾਂ ਅਤੇ ਬੁਖਾਰ ਉੱਤਰ ਜੂਗਾ, ਹਾਲੇਲੂਇਆ। ਦੇਖੋ ਉਹ ਭੈਣ ਹੁਣ ਗਵਾਹੀ 'ਚ ਦੱਸੂਗੀ ਬੁਖਾਰ ਉੱਤਰ ਚੁੱਕਿਆ ਵਾ, ਮਹਿਮਾ ਬੜਾਈ ਯਿਸੂ ਮਸੀਹ ਦੀ ਆ। ਕੀ ਹੋਇਆ ਸੀ ਇਹਨੂੰ? ਇਹਨੂੰ ਕਾਫੀ ਜ਼ਿਆਦਾ ਬੁਖਾਰ ਚੜ੍ਹਿਆ, ਦਵਾਈ ਵੀ ਦਵਾਈ ਠੀਕ ਨਹੀਂ ਸੀ ਹੋ ਰਿਹਾ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਅਨੋਇੰਟਿੰਗ ਆਇਲ ਯੂਜ਼ ਕਰਦੇ ਹਾਂ, ਲਾਉਂਦੇ ਹਾਂ, ਲਾ ਕੇ ਉਸ ਤੋਂ ਬਾਅਦ ਰੋਣ ਲੱਗ ਗਿਆ ਇੱਕਦਮ, ਪਤਾ ਨਹੀਂ ਕੀ ਹੋਇਆ, ਰੋਣੋਂ ਨਹੀਂ ਹਟਿਆ। ਫਿਰ ਇੱਕਦਮ ਜਦੋਂ ਰੋ ਕੇ ਹਟਿਆ, ਫਿਰ ਇੱਕਦਮ ਨੱਚਣ ਖੇਡਣ ਲੱਗ ਗਿਆ, ਵਧੀਆ ਜਾਣੀ ਰੋਟੀ ਵੀ, ਰੋਟੀ ਪਾਣੀ ਵਧੀਆ ਖਾਧਾ ਇਹਨੇ ਉਸ ਤੋਂ ਬਾਅਦ, ਬੁਖਾਰ ਲੈ ਗਿਆ। ਹਾਂਜੀ ਹਾਂਜੀ, ਹਾਂਜੀ, ਹੋਰ ਲਿਆਵਾਂਗੇ ਦਵਾਈ। ਦੇਖਿਆ ਤੁਸੀਂ ਇਸ ਗਵਾਹੀ ਨੂੰ,
ਅੱਜ ਜੇ ਕਿਸੇ ਨੂੰ ਬੁਖਾਰ ਚੜਿਆ ਹੋਇਆ ਵਾ ਰਿਸੀਵ ਕਰੋ ਉਤਰਨ ਜਾ ਰਿਹਾ ਆਮੀਨ ਚਾਹੇ 4 ਦਿਨ ਤੋਂ ਬੁਖਾਰ ਚੜਿਆ ਤੁਹਾਨੂੰ ਚਾਹੇ 4 ਦਿਨ ਤੋਂ ਚਾਹੇ 2 ਦਿਨ ਤੋਂ ਚਾਹੇ ਹੁਣ ਚੜਿਆ ਚਾਹੇ ਕਿੰਨਾ ਵੀ ਪੁਰਾਣਾ ਬੁਖਾਰ ਆ ਤੁਹਾਡਾ ਦਮਾ ਖਾਂਸੀ ਆ ਕੋਈ ਜਾ ਰਹੀ ਹੈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਮੈਂ ਤੇਰਾ ਅਰਦਾਸ ਕਰਦਾ ਪਰਮੇਸ਼ਵਰ ਮੈਂ ਤੇਰਾ ਅਰਦਾਸ ਪ੍ਰਾਰਥਨਾ ਕਰਦਾ ਇਹਨਾਂ ਗਵਾਹੀਆਂ ਵਾਸਤੇ ਪ੍ਰਭੂ ਜਿੰਨਿਆਂ ਨੇ ਵੀ ਤੇਰੇ ਬੇਟੇ ਬੇਟੀਆਂ ਨੇ ਗਵਾਹੀਆਂ ਦਿੱਤੀਆਂ ਨੇ ਪ੍ਰਭੂ ਯਿਸੂ ਜੀ ਇਹਨਾਂ ਦੇ ਜੀਵਨ ਦੇ ਵਿੱਚ ਹੋਰ ਵੱਡੀਆਂ ਗਵਾਹੀਆਂ ਬਣ ਜਾਣ ਪ੍ਰਭੂ ਯਿਸੂ ਜੀ ਛੋਟੇ ਨਹੀਂ ਵੱਡੇ ਬੰਦੇ ਬਣ ਜਾਣ ਪ੍ਰਭੂ ਯਿਸੂ ਜੀ ਇਹਨਾਂ ਦੀਆਂ ਛੋਟੀਆਂ ਗਵਾਹੀਆਂ ਨਹੀਂ ਵੱਡੀਆਂ ਗਵਾਹੀਆਂ ਬਣ ਜਾਣ ਅੱਜ ਪਿਤਾ ਪਰਮੇਸ਼ਵਰ ਜਿਹਨੇ ਨੇਚਾ ਤੇ ਵਿਸ਼ਵਾਸ ਦੇ ਨਾਲ ਲੈਵ ਜੁੜੇ ਹੋਇਆ ਪਿਤਾ ਪਰਮੇਸ਼ਵਰ ਉਹਨਾਂ ਦੀਆਂ ਛੋਟੀਆਂ ਨਹੀਂ ਵੱਡੀਆਂ ਗਵਾਹੀਆਂ ਬਣ ਜਾਣ ਇਹਨਾਂ ਦੇ ਜੀਵਨ ਦੇ ਵਿੱਚ ਵੱਡੇ ਮਿਰੇਕਲ ਹੋ ਜਾਣ ਪ੍ਰਭੂ ਯਿਸੂ ਜੀ ਤੁਸੀਂ ਮਿਰੇਕਲ ਕਰਨ ਵਾਲੇ ਹੋ ਤੁਸੀਂ ਦਇਆ ਕਰਨ ਵਾਲੇ ਹੋ ਤੁਹਾਡਾ ਹੱਥ ਦਇਆ ਵਾਲਾ ਵਾ ਪ੍ਰਭੂ ਯਿਸੂ ਜੀ ਜਿਹਨੇ ਇਸ ਹੱਥ ਨੂੰ ਦੇਖ ਰਿਹਾ ਮੈਂ ਯਿਸੂ ਮਸੀਹ ਦੇ ਸਾਮਰਥ ਦੇ ਦੁਆਰਾ ਇਸ ਹੱਥ ਦੇ ਵਿੱਚੋਂ ਅਭਿਸ਼ੇਕ ਨੂੰ ਟ੍ਰਾਂਸਫਰ ਕਰਦਾ ਉਸ ਅਨੋਇੰਟਿੰਗ ਨੂੰ ਟ੍ਰਾਂਸਫਰ ਕਰਦਾ ਤੁਸੀਂ ਸਮੱਸਿਆ 'ਚੋਂ ਕਿਸੇ ਪ੍ਰੋਬਲਮ ਵਿੱਚੋਂ ਇਸ ਹੱਥ ਨੂੰ ਟੱਚ ਕਰੋ ਉਸ ਬਿਮਾਰੀ 'ਤੇ ਲਾਓ ਉਸ ਸਮੱਸਿਆ 'ਤੇ ਲਾਓ ਉਸ ਪ੍ਰੋਬਲਮ 'ਤੇ ਲਾਓ ਇਸ ਹੱਥ ਨੂੰ ਟੱਚ ਕਰਕੇ ਜਾਓ ਪਰਮੇਸ਼ਵਰ ਤੁਹਾਨੂੰ ਫਤਿਹ ਕਰਨ ਜਾ ਰਿਹਾ ਹਰੇਕ ਕੰਮ ਦੇ ਵਿੱਚ ਫਤਿਹ ਹੋਣ ਜਾ ਰਹੀ ਹੈ ਤੁਹਾਡੀ ਯਿਸੂ ਮਸੀਹ ਵੱਡਾ ਵਾ ਪਰਮੇਸ਼ਵਰ ਤੁਹਾਨੂੰ ਵੱਡੇ ਬਣਾਉਣ ਜਾ ਰਿਹਾ ਵੱਡੀ ਗਵਾਹੀ ਬਣਾਉਣ ਜਾ ਰਿਹਾ ਤੁਹਾਡੇ ਮਿਰੇਕਲ ਕਰਨ ਜਾ ਰਿਹਾ ਜੀਵਨ ਦੇ ਵਿੱਚ ਛੋਟਾ ਨਹੀਂ ਵੱਡਾ ਮਿਰੇਕਲ ਕਰਨ ਜਾ ਰਿਹਾ ਜੇ ਤੁਸੀਂ ਹੋਸਪਿਟਲ 'ਚੋਂ ਕਿਸੇ ਕੋਰਟ ਕਚਹਿਰੀ ਦੇ ਵਿੱਚੋਂ ਪਰਮੇਸ਼ਵਰ ਤੁਹਾਨੂੰ ਬਾਹਰ ਕਢਾਉਣ ਜਾ ਰਿਹਾ ਯਿਸੂ ਮਸੀਹ ਦਇਆ ਕਰਨ ਜਾ ਰਿਹਾ ਉਸ ਵਾਇਰਸ ਤੋਂ ਤੁਹਾਨੂੰ ਛਡਾਉਣ ਜਾ ਰਿਹਾ ਵਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਨੁਗ੍ਰਹਿ ਪਰਮੇਸ਼ਵਰ ਸੱਚਮੁੱਚ ਬਚਨ ਇਹਨਾਂ ਦੀਆਂ ਦਿਲ ਦੀਆਂ ਫੱਟੀਆਂ 'ਤੇ ਲਿਖਿਆ ਜਾਵੇ ਪ੍ਰਭੂ ਯਿਸੂ ਜੀ ਅੱਜ ਸੱਚਮੁੱਚ ਇਹਨਾਂ 'ਤੇ ਤੇਰੀਆਂ ਅੱਖਾਂ ਲੱਗ ਜਾਣ ਪ੍ਰਭੂ ਪਿਤਾ ਪਰਮੇਸ਼ਵਰ ਜਿੰਨੇ ਲੈਵ ਜੁੜ ਕੇ ਦੇਖ ਰਹੇ ਨੇ ਪ੍ਰਭੂ ਯਿਸੂ ਜੀ ਆਪਣੀਆਂ ਅੱਖਾਂ ਨਾਲ ਇਹਨਾਂ ਦੇ ਉੱਤੇ ਅੱਜ ਪ੍ਰਭੂ ਤੇਰੀਆਂ ਅੱਖਾਂ ਲੱਗਣ ਅੱਜ ਇਹਨਾਂ 'ਤੇ ਪ੍ਰਭੂ ਤਰਸ ਖਾ ਜਿਹੜੇ ਬਹੁਤ ਚਿਰ ਤੋਂ ਸਮੱਸਿਆ ਪ੍ਰੋਬਲਮ 'ਚ ਨੇ ਅੱਜ ਇਹਨਾਂ 'ਤੇ ਤਰਸ ਖਾ ਪ੍ਰਭੂ ਅੱਜ ਸੱਚਮੁੱਚ ਤੂੰ ਤਰਸ ਖਾ ਲਿਆ ਵਾ ਤੇਰੀ ਦਇਆ ਕਿਰਪਾ ਹੋ ਚੁੱਕੀ ਆ ਗਵਾਹੀ ਦੇ ਨਾਲ ਖੜੇ ਹੋਈਏ ਆਮੀਨ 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 ਥੈਂਕ ਯੂ ਆਓ ਆਪਾਂ ਇਸ ਬਚਨ ਨੂੰ ਪੜ੍ਹਾਂਗੇ ਜਬੂਰਾਂ ਦੀ ਪੋਤੀ 123 ਨੰਬਰ ਯਹੋਵਾ ਵੱਲ ਤੱਕਣਾ ਜਦੋਂ ਆਪਾਂ ਬਚਨ ਨੂੰ ਸੁਣਦੇ ਹਾਂ ਬਚਨ ਨੂੰ ਸੁਣਦੇ ਹਾਂ ਜਿਹੜੇ ਬਚਨ ਨੂੰ ਪਚਾ ਲੈਂਦੇ ਨੇ ਆਪਦੇ ਅੰਦਰ ਮਨ ਦੇ ਜਮ੍ਹਾਂ ਕਰ ਲੈਂਦੇ ਨੇ ਉਹ ਪਰਮੇਸ਼ਵਰ ਫਲਵੰਤ ਬਣਾਉਂਦਾ ਉਹਨਾਂ ਨੂੰ ਹਾਲੇਲੂਇਆ ਸੁਣਾਂਗੇ ਇਸ ਬਚਨ ਨੂੰ ਧਿਆਨ ਦੇ ਨਾਲ ਇਹ ਸਵਰਗ ਦੇ ਵਾਸੀ ਮੈਂ ਆਪਣੀਆਂ ਅੱਖਾਂ ਤੇਰੀ ਵੱਲ ਚੁੱਕਦਾ ਹਾਂ ਵੇਖ ਜਿਵੇਂ ਦਾਸਾਂ ਦੀਆਂ ਅੱਖਾਂ ਆਪਣੇ ਮਾਲਕਾਂ ਦੇ ਹੱਥ ਵੱਲ ਅਤੇ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ ਹਨ ਤਿਵੇਂ ਸਾਡੀਆਂ ਅੱਖਾਂ ਸਾਡੇ ਪਰਮੇਸ਼ਰ ਯਹੋਵਾ ਵੱਲ ਹਨ ਜਦ ਤੀਕ ਉਹ ਸਾਡੇ ਉੱਤੇ ਤਰਸ ਨਾ ਖਾਵੇ ਸਾਡੇ ਉੱਤੇ ਤਰਸ ਖਾ ਹੇ ਯਹੋਵਾ ਸਾਡੇ ਉੱਤੇ ਤਰਸ ਖਾ ਅਸੀਂ ਤਾਂ ਨਿਰਾਦਰੀ ਤੋਂ ਬਹੁਤ ਹੀ ਰੱਜ ਗਏ ਹਾਂ ਸਾਡੀ ਜਾਨ ਖੁਸ਼ੀ ਸੁਖੀਆਂ ਦੇ ਠੱਠਿਆਂ ਤੋਂ ਅਤੇ ਹੰਕਾਰੀਆਂ ਦੀ ਨਿਰਾਦਰੀ ਤੋਂ ਬਹੁਤ ਰੱਜ ਗਈ ਹੈ ਹਾਲੇਲੂਇਆ ਦੇਖੋ ਕੀ ਲਿਖਿਆ ਕਲਾਮ ਦੇ ਵਿੱਚ ਕਿ ਹੇ ਸਵਰਗ ਦੇ ਵਾਸੀ ਮੈਂ ਆਪਣੀ ਅੱਖਾਂ ਤੇਰੀ ਵੱਲ ਚੁੱਕਦਾ ਹਾਂ ਵੇਖ ਜਿਵੇਂ ਦਾਸਾਂ ਦੀਆਂ ਅੱਖਾਂ ਆਪਣੇ ਮਾਲਕਾਂ ਦੇ ਹੱਥ ਵੱਲ ਅਤੇ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ ਹਾਲੇਲੂਇਆ ਦੇਖੋ ਜਦੋਂ ਆਪਾਂ ਕਿਤੇ ਜੋਬ ਕਰਦੇ ਹਾਂ ਜਾਂ ਕੋਈ ਕਿਤੇ ਕੰਮ ਕਰਦਾ ਕੋਈ ਉਹਦੇ ਆਪਦੇ ਮਾਲਕ ਵੱਲ ਅੱਖਾਂ ਰਹਿੰਦੀਆਂ ਨੇ ਹੱਥ ਰਹਿੰਦੇ ਆ ਕਿ ਹੁਣ ਮੇਰਾ ਮਹੀਨਾ ਪੂਰਾ ਹੋ ਗਿਆ ਮੈਨੂੰ ਸੈਲਰੀ ਮਿਲੂਗੀ ਮੈਨੂੰ ਇਹ ਦਊਗਾ ਕੁਛ ਨਾ ਕੁਛ ਜਿੱਥੇ ਆਪਾਂ ਕਿਤੇ ਜੋਬ ਕਰਦੇ ਹਾਂ ਜਿਵੇਂ ਆਪਾਂ ਪਰਮੇਸ਼ਵਰ ਯਿਸੂ ਮਸੀਹ ਯਹੋਵਾ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਆਪਾਂ ਨੂੰ ਆਸ ਹੁੰਦੀ ਆ ਕਿ ਨਹੀਂ ਇੱਥੋਂ ਕੁਛ ਨਾ ਕੁਛ ਮਿਲੂਗਾ ਸਾਨੂੰ ਇੱਥੋਂ ਕੁਛ ਨਾ ਕੁਛ ਛੋਟੀ ਬਰਕਤ ਨਹੀਂ ਵੱਡੀ ਬਰਕਤ ਮਿਲੂਗੀ ਕਿਉਂਕਿ ਪਰਮੇਸ਼ਵਰ ਵਾ ਜਿਹੜਾ ਉਹ ਵੱਡਾ ਵਾ ਹਾਲੇਲੂਇਆ ਕਿਉਂਕਿ ਬਰਕਤ ਆ ਜਿਹੜੀ ਉਹ ਯਿਸੂ ਮਸੀਹ ਦੇ ਹੱਥ ਦੇ ਵਿੱਚ ਵਾ ਅੱਜ ਯਿਸੂ ਮਸੀਹ ਉਹ ਬਰਕਤ ਨੂੰ ਤੁਹਾਨੂੰ ਦੇਣ ਜਾ ਰਿਹਾ ਜਿਹਨੇ ਆਪਦੀਆਂ ਅੱਖਾਂ ਲਾਈ ਬੈਠੇ ਅੱਜ ਹਾਲੇਲੂਇਆ ਇੱਕ ਅੱਖਾਂ ਲਾਉਂਦੇ ਹਾਂ ਆਪਾਂ ਲਾਈਟ ਕੰਨੀ ਅੱਖਾਂ ਲਾਉਂਦੇ ਹਾਂ ਜਿਵੇਂ ਲਾਈਟ ਇੱਕ ਜਗਦੀ ਆ ਇਹ ਲਾਈਟ ਜਗਦੀ ਆ ਉਹ ਲਾਈਟ ਬੰਦ ਵਾ ਹਾਲੇਲੂਇਆ ਆਪਾਂ ਦੇਖਦੇ ਹਾਂ ਆਪਦੀਆਂ ਅੱਖਾਂ ਦੇ ਨਾਲ ਕਿ ਆਹ ਲਾਈਟ ਚੱਲਦੀ ਆ ਉਹ ਲਾਈਟ ਨਹੀਂ ਚੱਲਦੀ ਲਾਈਟ ਨੂੰ ਦੇਖ ਕੇ ਪਹਿਚਾਣ ਜਾਂਦੇ ਹਾਂ ਕਿ ਇਹ ਲਾਈਟ ਵਾ ਇਹ ਇੱਕ ਦੁਨਿਆਵੀ ਲਾਈਟ ਵਾ ਯਿਸੂ ਮਸੀਹ ਅੱਜ ਵੱਡੀ ਲਾਈਟ ਦੇਣ ਜਾ ਰਿਹਾ ਤੁਹਾਨੂੰ ਹਾਲੇਲੂਇਆ ਅੱਜ ਲੈਵ ਦੇਖਣ ਵਾਲਿਆਂ ਵਾਸਤੇ ਵੱਡੀ ਲਾਈਟ ਦੇ ਰਿਹਾ ਵੱਡੀ ਲਾਈਟ ਦੇ ਰਿਹਾ ਵੱਡੀ ਲਾਈਟ ਦੇ ਰਿਹਾ ਹਾਲੇਲੂਇਆ ਛੋਟੀ ਲਾਈਟ ਨਹੀਂ ਵੱਡੀ ਲਾਈਟ ਦੇ ਰਿਹਾ ਯਿਸੂ ਮਸੀਹ ਵੱਡਾ ਪਰਮੇਸ਼ਵਰ ਵਾ ਹਾਲੇਲੂਇਆ ਦੇਖੋ ਜਿੰਨੇ ਲੋਕ ਇਸ ਗੱਲ ਨੂੰ ਸਮਝ ਰਹੇ ਆ ਕਿ ਲਾਈਟ ਦੇ ਰਿਹਾ ਲਾਈਟ ਦੇ ਰਿਹਾ ਲਾਈਟ ਦੇ ਰਿਹਾ ਅੱਜ ਲਾਈਟ ਆ ਰਹੀ ਆ ਆਮੀਨ ਤੁਸੀਂ ਅੱਖਾਂ ਲਾਈ ਬੈਠੇ ਹੋ ਪਰਮੇਸ਼ਵਰ 'ਤੇ ਅੱਖਾਂ ਲਾਈ ਬੈਠੇ ਹੋ ਪਰਮੇਸ਼ਵਰ ਦੇ ਦਾਸ 'ਤੇ ਕਿ ਅੱਜ ਦਾਸ ਸਾਡੀ ਪ੍ਰੋਫੈਸੀ ਕਰੂਗਾ ਅੱਜ ਦਾਸ ਸਾਡੀ ਪ੍ਰੋਫੈਸੀ ਕਰੂਗਾ ਹਾਲੇਲੂਇਆ ਅੱਜ ਜਿੰਨੇ ਲੈਵ ਜੁੜੇ ਹੋਏ ਆ ਸੱਚੇ ਮਨ ਤੋਂ ਜੁੜੇ ਹੋਏ ਆ ਪਰਮੇਸ਼ਵਰ
ਉਹਨਾਂ ਦੇ ਉੱਤੇ ਦਇਆ ਕਰਨ ਜਾ ਰਿਹਾ, ਛੋਟੀ ਨਹੀਂ ਵੱਡੀ ਦਇਆ ਕਰਨ ਜਾ ਰਿਹਾ। ਹਾਲੇਲੂਇਆ। ਪਰਮੇਸ਼ਵਰ ਨੇ ਕੁਛ ਮੈਨੂੰ ਨਾਮ ਦਿਖਾਇਆ, ਕਹਿੰਦਾ ਉਹ ਕਹਿ ਦੇ ਇਹਨਾਂ ਨੂੰ, ਕਹਿੰਦਾ ਤੁਹਾਡੇ 'ਤੇ ਮੈਂ ਵੱਡੀ ਦਇਆ ਕਰਨ ਜਾ ਰਿਹਾ, ਕਹਿੰਦਾ ਕਰਮਜੀਤ ਤੇਰੇ 'ਤੇ ਮੈਂ ਵੱਡੀ ਦਇਆ ਕਰਨ ਜਾ ਰਿਹਾ ਵਾਂ। ਹਾਲੇਲੂਇਆ। ਕਰਮਜੀਤ ਤੇਰੇ 'ਤੇ ਮੈਂ ਵੱਡੀ ਦਇਆ ਕਰਨ ਜਾ ਰਿਹਾ, ਆਪਣੇ ਪਰਮਿੰਦਰ ਤੇਰੇ 'ਤੇ ਵੱਡੀ ਦਇਆ ਕਰਨ ਜਾ ਰਿਹਾ। ਹਾਲੇਲੂਇਆ। ਛੋਟੀ ਨਹੀਂ ਵੱਡੀ ਕਰਨ ਜਾ ਰਿਹਾ, ਵੱਡੀ ਵੱਡੀ ਬਲੈਸਿੰਗ ਆ ਰਹੀ ਆ। ਤੈਨੂੰ ਕੋਈ ਦਬਕੇ ਮਾਰਦਾ ਘੂਰਦਾ ਵਾ, ਸਟੌਪ ਲੱਗ ਰਿਹਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖਾਣਾ ਪੀਣਾ ਤੇਰਾ ਅੱਛਾ ਹੋਣ ਜਾ ਰਿਹਾ ਵਾ। ਯਿਸੂ ਮਸੀਹ ਕਹਿੰਦਾ ਮੈਂ ਜਦੋਂ ਅੱਛਾ ਅਤੇ ਵੱਡਾ ਪਰਮੇਸ਼ਵਰ ਹਾਂ, ਮੇਰੇ ਜਿਹੜੇ ਬੱਚੇ ਆ, ਬੇਟੇ ਬੇਟੀਆਂ, ਇਹ ਵੀ ਅੱਛੇ ਵੱਡੇ ਹੋਣਗੇ। ਹਾਲੇਲੂਇਆ। ਅੱਜ ਜਿੰਨੇ ਵੀ ਅੱਖਾਂ ਲਾਈ ਬੈਠੇ ਆ, ਹਾਲੇਲੂਇਆ, ਅੱਜ ਯਿਸੂ ਮਸੀਹ ਸੱਚਮੁੱਚ ਉਹਨਾਂ 'ਤੇ ਅੱਖਾਂ ਲਾਉਣ ਜਾ ਰਿਹਾ ਵਾ। ਅੱਜ ਯਿਸੂ ਮਸੀਹ ਤਰਸ ਖਾਣ ਜਾ ਰਿਹਾ ਵਾ। ਜਦੋਂ ਆਪਾਂ ਇੱਕ ਗੱਲ ਕਹੀ ਜਾਂਦੇ ਹਾਂ ਪ੍ਰਭੂ ਯਿਸੂ ਸਾਡੇ 'ਤੇ ਤਰਸ ਖਾ, ਪ੍ਰਭੂ ਯਿਸੂ ਸਾਡੇ 'ਤੇ ਤਰਸ ਖਾ, ਪ੍ਰਭੂ ਯਿਸੂ ਸਾਡੇ 'ਤੇ ਤਰਸ ਖਾ, ਫਿਰ ਤਰਸ ਖਾਂਦਾ ਪਰਮੇਸ਼ਵਰ। ਇੱਕ ਪੋਲੀ ਜੀਵ ਨਾਲ ਨਹੀਂ ਤਰਸ ਖਾਂਦਾ ਉਹ, ਪੋਲੀ ਜੀਵ ਨਾਲ ਅੱਖਾਂ 'ਚ ਨੀਂਦ ਆ, ਸੁਸਤੀ ਪਈ ਹੋਈ ਆ, ਪ੍ਰਭੂ ਯਿਸੂ ਸਾਡੇ 'ਤੇ ਤਰਸ ਖਾ, ਯਿਸੂ ਮਸੀਹ ਕੋਲੋਂ ਨਿਕ ਜਾਂਦਾ। ਹਾਲੇਲੂਇਆ। ਦੇਖੋ ਉਹ ਲੈਟ, ਮੈਂ ਕਹਿ ਰਿਹਾ ਵਾਰ ਵਾਰ ਲੈਟ ਜਗਾਓ। ਹਾਲੇਲੂਇਆ। ਦੇਖੋ ਉਹ ਸਮਝ ਨਹੀਂ ਰਿਹਾ। ਇਹ ਕਿਉਂ ਨਹੀਂ ਸਮਝ ਰਿਹਾ? ਉਹਦੀ ਮਾਇੰਡ ਆ, ਜਿਹੜਾ ਉਹਦਾ ਦਿਮਾਗ ਆ, ਯਿਸੂ ਮਸੀਹ ਅੱਜ ਖੋਲੂਗਾ, ਅੱਜ ਤੁਹਾਡੇ ਜੀਵਨ ਦੇ ਵਿੱਚ ਵੱਡੀ ਲਾਈਟ ਜਗਾਊਗਾ। ਹਾਲੇਲੂਇਆ। ਅੱਜ ਜੇ ਕੋਈ ਹਨੇਰੇ 'ਚ ਬੈਠਾ ਵਾ, ਮੈਨੂੰ ਦੇਖ ਰਿਹਾ ਵਾ ਕਿ ਸਾਡੇ ਘਰ 'ਚ ਲਾਈਟ ਚਲੀ ਗਈ ਆ, ਸਾਡੇ ਘਰ 'ਚ ਲਾਈਟ ਚਲੀ ਗਈ ਆ, ਮਿਰੇਕਲ ਹੋਣ ਜਾ ਰਿਹਾ। ਲੈਬ ਦੇਖਦੇ ਦੇਖਦੇ ਲਾਈਟ ਆ ਰਹੀ ਆ। ਹਾਲੇਲੂਇਆ। ਇੱਕ ਲਾਈਟ ਯਿਸੂ ਮਸੀਹ ਦੀ ਆ ਰਹੀ ਆ, ਇੱਕ ਸਵਰਗ 'ਚੋਂ ਲਾਈਟ ਆ ਰਹੀ ਆ। ਹਾਲੇਲੂਇਆ। ਅੱਜ ਜਿੰਨੇ ਮੇਰੇ ਪਿੱਛੇ ਕਹਿ ਰਿਹਾ ਪ੍ਰਭੂ ਯਿਸੂ ਸਾਡੇ 'ਤੇ ਤਰਸ ਖਾ, ਜੇ ਕੋਈ ਸਕਰੀਨ ਦੇ LCD ਦੇ ਵੀ ਮੂਹਰੇ ਬੈਠੇ ਆ ਕਿ ਪਰਮੇਸ਼ਵਰ ਸਾਡਾ ਬਿਜ਼ਨਸ ਨਹੀਂ ਖੁੱਲ੍ਹ ਰਿਹਾ, ਮੈਨੂੰ ਜੋਬ ਨਹੀਂ ਮਿਲ ਰਹੀ, ਮੈਂ ਪ੍ਰੈਗਨੈਂਟ ਨਹੀਂ ਹੋ ਰਹੀ, ਸਾਡੇ ਘਰ 'ਚ ਬਰਕਤ ਨਹੀਂ ਆ ਰਹੀ, ਮੇਰੀ ਬੱਚੀ ਨਹੀਂ ਚੰਗੀ ਹੋ ਰਹੀ, ਮੇਰਾ ਬੱਚਾ ਨਹੀਂ ਚੰਗਾ ਹੋ ਰਿਹਾ, ਸਾਡੇ ਘਰ 'ਚ ਬਿਮਾਰੀ ਆ, ਸਾਡੇ ਘਰ 'ਚ ਸਮੱਸਿਆ ਵਾ, ਪ੍ਰਭੂ ਅੱਜ ਮੇਰੇ 'ਤੇ ਤਰਸ ਖਾ, ਇਸ ਕੋੜ ਨੂੰ ਸਾਡੇ ਘਰ 'ਚੋਂ ਕੱਢ, ਅੱਜ ਯਿਸੂ ਮਸੀਹ ਉਸ ਕੋੜ ਨੂੰ ਸਾਡੇ ਘਰ 'ਚੋਂ ਕੱਢਣ ਜਾ ਰਿਹਾ ਵਾ। ਹਾਲੇਲੂਇਆ। ਜੇ ਕੋਈ ਦੇਖ ਰਿਹਾ ਕਿ ਮੇਰਾ ਮਾਲਕ ਮੈਨੂੰ ਸੈਲਰੀ ਨਹੀਂ ਦੇ ਰਿਹਾ, ਮੈਂ ਕੋਈ ਕੰਮ ਕੀਤਾ ਸੀ, ਮੇਰਾ ਕੰਮ ਕਿਸੇ ਨੇ ਪੈਸਾ ਮਾਰ ਲਿਆ, ਯਿਸੂ ਮਸੀਹ ਕਹਿੰਦਾ ਮੈਂ ਤਰਸ ਖਾ ਲਿਆ ਤੇਰੇ 'ਤੇ, ਯਿਸੂ ਮਸੀਹ ਕਹਿੰਦਾ ਮੈਂ ਉਸ ਬੰਦੇ ਦੇ ਮਾਇੰਡ ਨੂੰ ਫੜ ਲਿਆ ਵਾ, ਅੱਜ ਕਹਿੰਦਾ ਖੋਲ੍ਹ ਦਿੱਤੀਆਂ ਨੇ ਬਰਕਤਾਂ, ਖੋਲ੍ਹ ਦਿੱਤੇ ਉਹ ਪੈਸੇ ਜੇ ਕਿਸੇ ਨੇ ਮਾਰੇ ਹੋਏ ਆ ਤੁਹਾਡੇ, ਖੋਲ੍ਹ ਦਿੱਤੇ ਆ ਪੈਸੇ। ਮੈਂ ਵਾਰ ਵਾਰ ਕਹਿ ਰਿਹਾ ਸੋਨੀ ਦਇਆ ਹੋ ਚੁੱਕੀ ਆ ਤੇਰੇ 'ਤੇ, ਮੈਂ ਵਾਰ ਵਾਰ ਕਹਿ ਰਿਹਾ ਸੋਨੀ ਖੁੱਲ੍ਹ ਚੁੱਕਿਆ, ਤੁਹਾਡੇ ਕਿਸੇ ਨੇ ਜ਼ਮੀਨ ਮਾਰੀ ਹੋਈ ਆ ਸੋਨੀ ਖੁੱਲ੍ਹ ਚੁੱਕੀ ਆ, ਸੋਨੀ ਕਿਸੇ ਨੇ ਪੈਸਾ ਮਾਰਿਆ ਹੋਇਆ ਖੁੱਲ੍ਹ ਚੁੱਕਿਆ ਵਾ, ਸੋਨੀ ਤੂੰ ਮਿਰੇਕਲ ਹੋ ਚੁੱਕਿਆ ਵਾ, ਸੋਨੀ ਤੂੰ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਹਰਾ ਹੋ ਚੁੱਕੀ ਆ, ਯਿਸੂ ਮਸੀਹ ਦੀ ਤੇਰੇ 'ਤੇ ਦਇਆ ਹੋ ਚੁੱਕੀ ਆ, ਯਿਸੂ ਮਸੀਹ ਕਹਿੰਦਾ ਮੈਂ ਦਿਆਲੂ ਕਿਰਪਾਲੂ ਪਰਮੇਸ਼ਵਰ ਮਾਂ। ਹਾਲੇਲੂਇਆ। ਯਿਸੂ ਮਸੀਹ ਕਹਿੰਦਾ ਮੈਂ ਤੁਹਾਡੇ ਤੰਬੂ ਚੌੜੇ ਕਰਨ ਜਾ ਰਿਹਾ ਵਾਂ, ਯਿਸੂ ਮਸੀਹ ਕਹਿੰਦਾ ਤੈਨੂੰ ਇੱਕ ਘਰ ਨਹੀਂ ਦੋ ਦੇਣ ਜਾ ਰਿਹਾ ਵਾਂ, ਯਿਸੂ ਮਸੀਹ ਕਹਿੰਦਾ ਕਮਲ ਇੱਕ ਘਰ ਨਹੀਂ ਦੋ ਦੇਣ ਜਾ ਰਿਹਾ, ਇੱਕ ਘਰ ਤੇਰਾ ਹੈਗਾ ਵਾ, ਇੱਕ ਘਰ ਤੇਰੇ ਸਾਹਮਣੇ ਆ, ਉਹ ਦੇਣ ਜਾ ਰਿਹਾ ਤੈਨੂੰ। ਹਾਲੇਲੂਇਆ। ਯਿਸੂ ਮਸੀਹ ਕਹਿੰਦਾ ਤੇਰੇ ਬੱਚੇ ਤੇਰੇ ਕਹਿਣੇ 'ਚ ਨਹੀਂ ਕਹਿਣੇ 'ਚ ਹੋਣ ਜਾ ਰਹੇ ਆ, ਯਿਸੂ ਮਸੀਹ ਕਹਿੰਦਾ ਮੈਂ ਦਿਆਲੂ ਕਿਰਪਾਲੂ ਪਰਮੇਸ਼ਵਰ ਮਾਂ। ਤੂੰ ਆਪਣੇ ਬੱਚਿਆਂ ਨੂੰ ਦੇਖ ਕੇ ਡਰ ਗਈ ਆ, ਘਬਰਾ ਗਈ ਆ ਕਿ ਮੇਰੀ ਬੱਚੀ ਗਲਤ ਫਰੈਂਡਾਂ ਦੇ ਨਾਲ ਆ, ਗਲਤ ਸੰਗਤੀ ਦੇ ਵਿੱਚ ਵਾ, ਮੇਰਾ ਬੱਚਾ ਗਲਤ ਸੰਗਤੀ ਦੇ ਵਿੱਚ ਵਾ, ਪ੍ਰਭੂ ਇਹਨਾਂ ਨੂੰ ਚੰਗੇ ਕਰਦੇ, ਪ੍ਰਭੂ ਇਹਨਾਂ ਨੂੰ ਚੰਗੇ ਕਰਦੇ, ਤੂੰ ਹੀ ਚੰਗਾ ਕਰਨ ਵਾਲਾ, ਤੂੰ ਹੀ ਚੰਗਾ ਕਰਨ ਵਾਲਾ, ਤੂੰ ਹੀ ਚੰਗਾ ਕਰਨ ਵਾਲਾ। ਯਿਸੂ ਮਸੀਹ ਕਹਿੰਦਾ ਮੈਂ ਚੰਗੇ ਕਰਨ ਜਾ ਰਿਹਾ, ਇਹਨਾਂ ਦੇ ਮਾਇੰਡ ਨੂੰ, ਇਹਨਾਂ ਦੇ ਦਿਮਾਗ ਨੂੰ ਮੈਂ ਫੜਨ ਜਾ ਰਿਹਾ ਵਾਂ। ਹਾਲੇਲੂਇਆ। ਅੱਜ ਜਿਹਨੇ ਨੇਤਰ ਲਾ ਕੇ ਸੱਚੇ ਮਨ ਤੋਂ ਬੈਠੇ ਹੋਇਆ ਕਿ ਪਰਮੇਸ਼ਵਰ ਅੱਜ ਸੱਚਮੁੱਚ ਤੂੰ ਸਾਨੂੰ ਇੱਕ ਘਰ ਆ, ਮੇਰੇ ਬੱਚੇ ਦੋ ਨੇ, ਸਾਨੂੰ ਦੋ ਦੇ ਦੇ, ਪਰਮੇਸ਼ਵਰ ਕਹਿੰਦਾ ਮੈਂ ਦੇ ਦਿੱਤੇ ਆ। ਹਾਲੇਲੂਇਆ। ਯਿਸੂ ਮਸੀਹ ਕਹਿੰਦਾ ਤੇਰੇ ਬੱਚੇ ਹਲੇ ਤੱਕ PR ਨਹੀਂ ਹੋਏ, PR ਹੋ ਚੁੱਕੇ ਆ। ਕਹਿੰਦਾ ਦਲਜੀਤ ਤੁਸੀਂ ਇੱਕ PR ਆ, ਮੈਨੂੰ ਦੋ ਭੈਣਾਂ ਦੇਖਦੀਆਂ ਨੇ, ਇੱਕ PR ਆ, ਇੱਕ ਨਹੀਂ ਹੋਈ ਹਲੇ, ਇੱਕ ਦੂਜੀ ਵੀ ਹੋਣ ਜਾ ਰਹੀ ਆ। ਸੰਦੀਪ ਤੂੰ PR ਹੋਣ ਜਾ ਰਹੀਆਂ, ਸਰਬਜੀਤ PR ਹੋਣ ਜਾ ਰਹੀਆਂ, ਯਿਸੂ ਮਸੀਹ ਦੀ ਦਇਆ ਵਾ ਤੇਰੇ 'ਤੇ। ਹਾਲੇਲੂਇਆ। ਅੱਜ ਜਿੰਨੇ ਵੀ ਬੱਚੇ ਮੈਨੂੰ ਕੋਈ ਅਰਬ ਕਿਸੇ ਬਾਹਰ ਦੇਸ਼ ਵਿਦੇਸ਼ ਤੋਂ ਦੇਖ ਰਹੇ ਆ ਕਿ ਸਾਨੂੰ ਕੰਮ ਤੋਂ ਹਟਾ ਦਿੱਤਾ, ਅਸੀਂ ਕੰਮ ਚੇਂਜ ਕਰਨਾ ਚਾਹੁੰਦੇ ਹਾਂ, ਇਹ ਕੰਮ 'ਤੇ ਜ਼ਿਆਦਾ ਸਾਨੂੰ ਪ੍ਰੋਬਲਮ ਆ ਰਹੀ ਆ, ਯਿਸੂ ਮਸੀਹ ਕਹਿੰਦਾ ਹੋਣ ਜਾ ਰਿਹਾ ਵਾ। ਹਾਲੇਲੂਇਆ। ਯਿਸੂ ਮਸੀਹ ਕਹਿੰਦਾ ਜੇ ਤੁਹਾਨੂੰ ਕਿਸੇ ਨੇ ਅਲਝਾ ਲਿਆ ਵਾ, ਕਿਸੇ ਚੀਜ਼ ਨੂੰ ਦੇਖ ਕੇ ਡਰ ਗਏ ਹੋ, ਘਬਰਾ ਗਏ ਹੋ, ਅੱਜ ਮੇਰਾ ਐਂਜਲ ਆ ਰਿਹਾ, ਐਂਜਲ ਤੁਹਾਡੀ ਸਮੱਸਿਆ 'ਚੋਂ, ਪ੍ਰੋਬਲਮ 'ਚੋਂ ਬਾਹਰ ਕੱਢਣ ਜਾ ਰਿਹਾ ਉਹ। ਹਾਲੇਲੂਇਆ। ਤੁਹਾਡੇ ਮਾਇੰਡ ਨੂੰ, ਤੁਹਾਡੇ ਸਟ੍ਰੈਸ ਆ ਜਿਹੜੀ ਮਨ ਦੇ ਉੱਤੇ, ਕੋਈ ਯਿਸੂ ਮਸੀਹ ਕਹਿੰਦਾ ਤੁਹਾਨੂੰ ਮੈਂ ਇੱਕ ਸ਼ਾਂਤੀ ਦੇਣ ਜਾ ਰਿਹਾ, ਇੱਕ ਫ੍ਰੀ ਕਰਨ ਜਾ ਰਿਹਾ ਤੁਹਾਨੂੰ ਉਹਦੇ ਉੱਤੋਂ। ਯਿਸੂ ਮਸੀਹ ਕਹਿੰਦਾ ਤੁਸੀਂ ਸਟ੍ਰੈਸ ਵਿੱਚ ਚਲੇ ਗਏ ਹੋ, ਯਿਸੂ ਮਸੀਹ ਕਹਿੰਦਾ ਨਹੀਂ ਗਏ,
ਮੈਂ ਕੱਢ ਦਿੱਤਾ, ਤੁਹਾਡੇ ਮੂੰਹ ਤੇ ਖੁਸ਼ੀਆਂ ਆ ਰਹੀਆਂ ਨੇ, ਆਮੀਨ, ਹਾਲੇਲੂਇਆ। ਤੁਸੀਂ ਸੋਚਦੇ ਹੋ, ਕਈ ਬੱਚੇ ਸੋਚਦੇ ਆ, ਮੇਰੇ ਮਾਂ ਨੇ ਮੇਰੇ ਬਾਪ ਨੇ ਮੈਨੂੰ ਇੰਨਾ ਪੈਸਾ ਲਾ ਕੇ ਭੇਜਿਆ, ਮੇਰੇ ਮਾਂ ਪਿਓ ਕਿਸੇ ਪ੍ਰੋਬਲਮ 'ਚ ਆ, ਸਾਡੇ ਕਿਤੇ ਪੈਸੇ ਫਸ ਗਿਆ, ਕੋਈ ਏਜੰਟ ਸਾਡੇ ਨਾਲ ਧੋਖੇ ਨਾਲ ਪੈਸੇ ਲੈ ਗਿਆ, ਹੁਣ ਉਹਨੇ ਫੋਨ ਬਲੌਕ 'ਚ ਪਾ ਲਿਆ ਵਾ। ਪਰਮੇਸ਼ਵਰ ਕਹਿੰਦਾ ਵਾ, ਸਿੰਦੇ ਬਾਹਰ ਆ ਰਿਹਾ, ਆਮੀਨ, ਸਿੰਦੇ ਬਾਹਰ ਆ ਰਿਹਾ, ਆਮੀਨ। ਕਹਿੰਦਾ ਯਿਸੂ ਮਸੀਹ ਕਹਿੰਦਾ, ਤੂੰ ਪਿਆ ਵਾਂ ਬਿਮਾਰ ਆ, ਸਮੱਸਿਆ 'ਚ ਆ, ਠੀਕ ਹੋਣ ਜਾ ਰਿਹਾ ਤੂੰ, ਆਮੀਨ, ਹਾਲੇਲੂਇਆ। ਕਹਿੰਦਾ ਨਾ ਡਰ ਹਰਪ੍ਰੀਤ, ਮੈਂ ਵੱਡਾ ਪਰਮੇਸ਼ਵਰ ਮਾਂ, ਮੈਂ ਤੇਰੇ ਰਸਤੇ ਖੋਲੂੰਗਾ, ਤੈਨੂੰ ਉਦਾਸੀ ਨੂੰ, ਤੇਰੇ ਪਰੇਸ਼ਾਨੀ ਨੂੰ ਕੱਢ ਦੂੰਗਾ। ਯਿਸੂ ਮਸੀਹ ਕਹਿੰਦਾ, ਤੇਰੇ ਕਿਸੇ ਨੇ ਪੈਸੇ ਮਾਰ ਲਿਆ, ਮੈਂ ਕਢਵਾਉਣ ਜਾ ਰਿਹਾ ਵਾਂ। ਯਿਸੂ ਮਸੀਹ ਕਹਿੰਦਾ, ਮੈਂ ਦਿਲ ਨੂੰ ਕਿਰਪਾਲੂ ਪਰਮੇਸ਼ਵਰ ਮਾਂ, ਕਹਿੰਦਾ ਮੈਂ ਤੇਰੇ 'ਤੇ ਤਰਸ ਖਾ ਲਿਆ ਵਾ, ਹਾਲੇਲੂਇਆ। ਤਰਸ ਖਾਵਾਉਣ ਖਾਤਰ ਵੀ ਤਰੀਕਾ ਵਰਤਣਾ ਪੈਂਦਾ ਵਾ। ਕਈ ਵਾਰੀ ਆਪਾਂ ਕਿਸੇ ਨੂੰ ਕਹਿੰਦੇ ਹਾਂ, ਮੇਰੇ 'ਤੇ ਤਰਸ ਖਾ ਲਾ ਯਾਰ, ਮੇਰੇ 'ਤੇ ਤਰਸ ਖਾ ਲਾ, ਮੇਰਾ ਆਹ ਕੰਮ ਰੁਕਿਆ ਹੋਇਆ, ਮੇਰਾ ਆਹ ਕੰਮ ਹੋ ਰੁਕਿਆ ਹੋਇਆ। ਕਿਸੇ ਤੁਸੀਂ ਇਨਸਾਨ ਨੂੰ ਕਹਿ ਰਹੇ ਹੋ, ਮੇਰੇ 'ਤੇ ਤਰਸ ਖਾ ਲਾ, ਹਾਲੇਲੂਇਆ। ਉਹ ਇਨਸਾਨ ਤੁਹਾਡੀ ਗੱਲ ਨਹੀਂ ਸੁਣ ਰਿਹਾ, ਉਹ ਇੱਧਰ ਪਾਉਂਦਾ, ਇੱਧਰ ਕੱਢੀ ਜਾ ਰਿਹਾ, ਤੁਸੀਂ ਬੋਲੀ ਜਾਂਦੇ ਹੋ, ਬੋਲੀ ਜਾਂਦੇ ਹੋ, ਬੋਲੀ ਜਾਂਦੇ ਹੋ, ਯਾਰ ਮੇਰੇ 'ਤੇ ਤਰਸ ਖਾ, ਮੇਰੇ 'ਤੇ ਤਰਸ ਖਾ, ਮੈਂ ਤਾਂ ਕਰਜ਼ਾ ਚੱਕ ਕੇ, ਮੈਂ ਤਾਂ ਕਿਸੇ ਮਸਾਂ ਤੈਨੂੰ ਇਹ ਚੀਜ਼ ਕੀਤੀ, ਇੱਦਾਂ ਦਾ ਕੋਈ ਦੇਖ ਰਿਹਾ ਕੋਈ? ਅਜੇ ਯਿਸੂ ਮਸੀਹ ਕਹਿੰਦਾ, ਮੈਂ ਸਵਰਗ 'ਚੋਂ ਤਰਸ ਖਾ ਰਿਹਾ। ਜੇ ਤੁਸੀਂ ਕਹਿ ਰਹੇ ਹੋ ਕਿ ਪਰਮੇਸ਼ਵਰ ਇਸ ਬਚਨ ਦੇ ਵਿੱਚ ਤੂੰ ਲਿਖਿਆ, ਇਸ ਕਲਾਮ ਦੇ ਵਿੱਚ ਲਿਖਿਆ ਕਿ ਜਿਵੇਂ ਅਤੇ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ, ਹਾਲੇਲੂਇਆ, ਦੇਖੋ ਲਿਖਿਆ ਹੋਇਆ, ਵੇਖ ਜਿਵੇਂ ਦਾਸਾਂ ਦੀਆਂ ਅੱਖਾਂ ਆਪਣੇ ਮਾਲਕਾਂ ਦੇ ਹੱਥ ਵੱਲ ਅਤੇ ਗੋਲੀ ਦੀਆਂ ਅੱਖਾਂ ਆਪਣੀ ਬੀਬੀ ਦੇ ਹੱਥ ਵੱਲ, ਤਿਵੇਂ ਸਾਡੀਆਂ ਅੱਖਾਂ ਸਾਡੇ ਪਰਮੇਸ਼ਵਰ ਯਹੋਵਾ ਵੱਲ, ਜਦ ਤੱਕ ਉਹ ਸਾਡੇ ਉੱਤੇ ਤਰਸ ਨਾ ਖਾਵੇ, ਸਾਡੇ ਉੱਤੇ ਤਰਸ ਖਾ, ਹਾਲੇਲੂਇਆ। ਤਿੱਕ ਸਾਡੇ ਉੱਤੇ ਤਰਸ ਖਾ, ਅਸੀਂ ਤਾਂ ਨਰਾਦਰੀ ਤੋਂ ਬਹੁਤ ਹੀ ਰੱਜ ਗਏ ਹਾਂ, ਸਾਡੀ ਜਾਨ ਸੁਖੀਆਂ ਦੇ ਠੱਠਿਆਂ ਤੋਂ ਅਤੇ ਹੰਕਾਰੀਆਂ ਦੀ ਨਰਾਦਰੀ ਤੋਂ ਬਹੁਤ ਰੱਜ ਗਈ ਹੈ, ਹਾਲੇਲੂਇਆ। ਦੇਖੋ, ਹੇ ਯਹੋਵਾ, ਹੇ ਪਰਮੇਸ਼ਵਰ, ਸਾਡੀ ਨਿਰਾਸ਼ਾ, ਸਾਡੀ ਪਰੇਸ਼ਾਨੀ ਠੱਠਿਆਂ ਤੋਂ, ਮਕੌਲੀਆਂ ਤੋਂ, ਅਸੀਂ ਨਰਾਦਾ ਦੇ ਵਿੱਚ ਮਾਂ, ਸਾਡਾ ਕੋਈ ਕੰਮ ਨਹੀਂ ਬਣ ਰਿਹਾ ਪ੍ਰਭੂ, ਸਾਡੀ ਕੋਈ ਸੁਣ ਨਹੀਂ ਰਿਹਾ, ਕੋਈ ਭੈਣ ਭਰਾ ਮੈਨੂੰ ਇੱਦਾਂ ਦੇ ਦੇਖਦੇ ਆ ਕਿ ਬੜੇ, ਅਸੀਂ ਤਾਂ ਪ੍ਰਭੂ ਨਰਾਸ਼ ਹੋ ਗਏ, ਬੜੇ ਪਰੇਸ਼ਾਨ ਹੋ ਗਏ, ਸਾਡਾ ਤਾਂ ਕੋਈ ਮਜ਼ਾਕ ਉਡਾਉਂਦਾ, ਸਾਡਾ ਤਾਂ ਕੋਈ ਮਖੌਲ ਉਡਾਉਂਦਾ ਵਾ, ਕੀ ਲੈ ਕੀ ਹੋ ਗਿਆ, ਕੀ ਬਣ ਗਿਆ ਤੇਰਾ, ਕੁਛ ਬਣਿਆ ਤਾਂ ਹੈ ਨਹੀਂ। ਅੱਜ ਯਿਸੂ ਮਸੀਹ ਕਹਿੰਦਾ, ਤੁਹਾਡੇ 'ਤੇ ਤਰਸ ਖਾਣ ਜਾ ਰਿਹਾ ਮੈਂ, ਅੱਜ ਮੇਰੇ ਮੱਥੇ ਦੇ ਵਿੱਚੋਂ, ਮੇਰੇ ਹੱਥ ਦੇ ਵਿੱਚੋਂ ਇੱਕ ਅਭਿਸ਼ੇਕ ਆ ਰਿਹਾ ਵਾ, ਯਿਸੂ ਮਸੀਹ ਦੀ ਇੱਕ ਲੈਟ ਆ ਰਹੀ ਆ, ਮੇਰੀਆਂ ਅੱਖਾਂ ਦੇ ਵਿੱਚੋਂ ਇੱਕ ਲੈਟ ਆ ਰਹੀ ਆ, ਜਿੰਨੇ ਇਸ ਅੱਖਾਂ ਨੂੰ ਦੇਖ ਰਹੇ ਆ ਕਿ ਨਹੀਂ ਪਰਮੇਸ਼ਵਰ, ਤੇਰੇ ਅੱਖਾਂ, ਤੇਰੇ ਦਾਸ ਦੇ ਵਿੱਚੋਂ ਅਭਿਸ਼ੇਕ ਅਤੇ ਦੁਬਾਰਾ ਹੀ ਤੂੰ ਸਾਡੇ 'ਤੇ ਤਰਸ ਖਾਣ ਜਾ ਰਿਹਾ। ਅੱਜ ਜੇ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ ਵਾ, ਜੇ ਤੁਹਾਡੀ ਜੋਬ ਨਹੀਂ ਲੱਗ ਰਹੀ ਆ, ਅੱਜ ਯਿਸੂ ਮਸੀਹ ਕਹਿ ਰਿਹਾ, ਮੈਂ ਤੁਹਾਡੇ 'ਤੇ ਤਰਸ ਖਾਣ ਜਾ ਰਿਹਾ ਵਾਂ। ਕਹਿੰਦਾ ਤਰਸ ਖਾ ਲਿਆ ਵਾ, ਖਾਣ ਨਹੀਂ ਜਾ ਰਿਹਾ, ਖਾ ਲਿਆ ਵਾ, ਜਿਹਨੇ ਸੱਚੇ ਮਨ ਤੋਂ ਉੱਭੜ ਕੇ ਕਹਿ ਰਿਹਾ ਆਮੀਨ। ਯਿਸੂ ਮਸੀਹ ਕਹਿੰਦਾ, ਤੁਹਾਡੇ ਜੀਵਨ 'ਚ ਮਿਰੇਕਲ ਹੋਣ ਜਾ ਰਿਹਾ ਵਾ, ਕਿਉਂਕਿ ਯਿਸੂ ਮਸੀਹ ਵੱਡਾ ਪਰਮੇਸ਼ਵਰ ਵਾ, ਛੋਟਾ ਨਹੀਂ ਹੈਗਾ, ਵੱਡਾ ਪਰਮੇਸ਼ਵਰ ਵਾ। ਮੈਂ ਵਾਰ ਵਾਰ ਤੁਹਾਨੂੰ ਯਾਦ ਕਰਾ ਰਿਹਾ, ਮੇਰੇ ਮਨ ਦੇ ਨਾਮ ਇੱਕ ਆ ਰਿਹਾ, ਕਮਲਜੀਤ, ਤੇਰੇ ਤੰਬੂ ਚੌੜੇ ਕਰਨ ਜਾ ਰਿਹਾ। ਯਿਸੂ ਮਸੀਹ ਕਹਿੰਦਾ ਜਗਰਾਜ, ਤੇਰੇ ਤੰਬੂ ਚੌੜੇ ਕਰਨ ਜਾ ਰਿਹਾ, ਤੈਨੂੰ ਉੱਚਾ ਕਰਨ ਜਾ ਰਿਹਾ, ਜਿਹੜਾ ਕੋਈ ਪ੍ਰੋਬਲਮ ਆ, ਤੈਨੂੰ ਪ੍ਰੋਬਲਮ 'ਚੋਂ ਮੈਂ ਬਾਹਰ ਕੱਢਣ ਜਾ ਰਿਹਾ। ਯਿਸੂ ਮਸੀਹ ਕਹਿੰਦਾ, ਮੈਂ ਵੱਡਾ ਪਰਮੇਸ਼ਵਰ ਹਾਂ, ਛੋਟਾ ਨਹੀਂ, ਵੱਡਾ ਪਰਮੇਸ਼ਵਰ ਹਾਂ, ਵੱਡੇ ਮਿਰੇਕਲ ਕਰੂੰਗਾ ਮੈਂ, ਹਾਲੇਲੂਇਆ। ਆਹੋ ਆਪਾਂ ਇੱਕ ਪ੍ਰਾਰਥਨਾ ਦੇ ਵਿੱਚ ਆਵਾਂਗੇ, ਜਿਹੜੇ ਸਾਡੇ ਨਾਲ ਲੈਬ ਜੁੜੇ ਹੋਏ ਆ। ਯਿਸੂ ਮਸੀਹ ਪ੍ਰਭੂ, ਮੈਂ ਤੇਰਾ ਦਾਸ ਅਤੇ ਦਾਸੀ ਪ੍ਰਾਰਥਨਾ ਕਰਦੇ ਹਾਂ, ਜਿੰਨੇ ਪ੍ਰਭੂ ਨਿਚਾ ਅਤੇ ਵਿਸ਼ਵਾਸ ਦੇ ਨਾਲ ਸਾਡੇ ਨਾਲ ਜੁੜੇ ਆ, ਅਨੁਗ੍ਰਹਿ ਪਰਮੇਸ਼ਵਰ, ਅੱਜ ਇਹਨਾਂ ਦੇ ਹੱਥਾਂ ਦੇ ਵਿੱਚ ਬਰਕਤ ਆ ਜਾਏ, ਜਿਹਨੇ ਆਪਦੇ ਹੱਥ ਚੱਕ ਕੇ ਸਾਡੇ ਨਾਲ ਪ੍ਰਾਰਥਨਾ ਦੇ ਵਿੱਚ ਆਏ ਆ। ਮੈਂ ਤੇਰਾ ਦਾਸ ਵਾਂ ਪ੍ਰਭੂ, ਅੱਜ ਇਹਨੇ ਲੈਬ ਜੁੜੇ ਹੋਏ ਆ, ਆਪਦੇ ਹੱਥਾਂ ਨੂੰ ਚੱਕਾਂਗੇ, ਮੈਂ ਪ੍ਰਾਰਥਨਾ ਕਰੂੰਗਾ। ਪਿਤਾ ਪਰਮੇਸ਼ਵਰ, ਮੈਂ ਤੇਰਾ ਦਾਸ ਪ੍ਰਾਰਥਨਾ ਕਰਦਾ, ਇਹਨਾਂ ਹੱਥਾਂ ਦੇ ਵਿੱਚ ਬਰਕਤ ਆ ਜਾਏ ਪ੍ਰਭੂ, ਇਹਨਾਂ ਦੀ ਬੋਡੀ ਦੇ ਵਿੱਚ ਬਰਕਤ ਆ ਜਾਏ ਪ੍ਰਭੂ, ਇਹਨਾਂ ਦੇ ਬਿਜ਼ਨਸ ਵਿੱਚ ਬਰਕਤ ਆ ਜਾਏ ਪ੍ਰਭੂ, ਇਹਨਾਂ ਦੇ ਘਰਾਣੇ ਦੇ ਵਿੱਚ ਬਰਕਤ ਆ ਜਾਏ ਪ੍ਰਭੂ, ਉਹ ਸ਼ੂਗਰ ਨੋਰਮਲ ਹੋ ਜਾਏ, ਬੀਪੀ ਨੋਰਮਲ ਹੋ ਜਾਏ, ਥੈਰਡ ਨਿਕਲ ਜਾ, ਸਰਵੈਕਲ ਨਿਕਲ ਜਾ, ਸਮੱਸਿਆ ਨਿਕਲ ਜਾ, ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰੋਬਲਮ ਖਤਮ ਹੋ ਜਾ, ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਤੈਨੂੰ ਆਦੇਸ਼ ਦਿੰਦਾ, ਗੁੱਟਣਿਆਂ ਦਾ ਦਰਦ, ਪਿੱਠ ਦਾ ਦਰਦ, ਸਿਰ ਦਾ ਦਰਦ ਨਿਕਲ ਜਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ, ਜਿੰਨੇ ਪਿਤਾ ਪਰਮੇਸ਼ਵਰ ਨੇਚਾ ਅਤੇ ਵਿਸ਼ਵਾਸ ਦੇ ਨਾਲ ਇਸ ਹੱਥ ਨੂੰ ਟੱਚ ਕਰ ਰਿਹਾ, ਆਮੀਨ ਬੋਲ ਰਿਹਾ, ਆਪਦੀ ਸਮੱਸਿਆ 'ਚੋਂ, ਆਪਦੀ ਪ੍ਰੋਬਲਮ 'ਚੋਂ ਬਾਹਰ ਆ ਰਿਹਾ, ਕੋਰਟ ਕਚਹਿਰੀ ਦੇ ਕੇਸ 'ਚੋਂ ਬਾਹਰ ਆ ਰਿਹਾ, ਆਪਦੇ ਬਿਮਾਰੀ ਤੋਂ ਛੁਟਕਾਰਾ ਪਾ ਰਿਹਾ। ਜਿਵੇਂ 12 ਸਾਲ ਦੀ ਰੋਗਣ ਨੇ
प्रभु यसू जी उस भीड़ दे विच दी तेरा पल्ले नूं टच किया और रोगण चंगी होगी। प्रभु यसू जी मैं तेरा दास मां जिन्ने इस हाथ नूं टच कर रहा अपने रोग तो छुटकारा पा रहा। जय रोग इन्हां दा, जय समस्या, निकल जा बॉडी दे विचों गंदी बदरू हो, तैनूं मैं डांटदा, निकलो इन्हां दी बॉडी दे विचों, खड़ाया पुलाया जादू टूना निकले दी बॉडी दे विचों, उल्टी करके बाहर आई है सुमसी दे सामर्थी नाम दे विच। ओ गोरी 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 रबा सेना ग्लोरी फादर, ओ जहोवा लॉर्ड सेना दे जहोवा होली स्पीट, पिता परमेश्वर मैं तेरा धन्यवाद करदा प्रभु यीशु जी, अज ग्लोरी फादर तेरी दया नू तेरी कृपा नू प्रभु मैं रिसीव करदा। निकल जाओ निकल जाओ निकल जाओ, आउट आउट ये सुमसी दे सामर्थी नाम दे विच, निकल जा खड़ाया पड़ाया जादू टूना उल्टी करके बाहर आ जा, बाहर आ जा यीशु मसीह दे सामर्थी नाम दे विच। गलत सुपने रात नूं डराउण वाले निकल जा बॉडी दे विचों, नील पैंदे समस्या च निकल जा यीशु मसीह दे नाम दे विच। खड़ाया पड़ाया गले ते भारा भारा हिक ते भारा भारा निकल जा वाल यीशु मसीह दे सामर्थी नाम दे, तैनूं आदेश करदा दर्द निकल जा। एक पिठ दा दर्द निकलदा देखदा मैं, पिठ दा दर्द निकलदा देखदा मैं, इक टंग दा दर्द निकलदा देखदा मैं, सिर दा दर्द खत्म हुंदा देखदा मैं। गोरी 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 बाजू बाजू का दर्द मैं निकलता देखता यीशु मसीह के नाम के सर्वाइकल जाता देखता यीशु मसीह के नाम के लकोरिए की समस्या जाती देखता मैं यीशु मसीह के नाम के लकोरिए की समस्या जाती देखता मैं यीशु मसीह के नाम के बाबा सिर की समस्या निकल रही है यीशु मसीह के नाम के खत्म हो जा। घर के कलेश खत्म हो जा, घर के कलेश खत्म हो जा, शांति आ जा, शांति आ जा। जिन्हें रिसीव कर रहे हैं यीशु मसीह दी तुहाडे घर दे विच शांति आ रही है, जिन्हें रिसीव कर रहा तुहाडे घर च शांति आ रही है। ओ गोरी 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 पिता परमेश्वर तू शांति दा राजकुमार आ। ओ गोरी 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 मनदीप यीशु मसीह तेरे ते दया करन जा रहा। ओ गोरी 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 अनुग्रह परमेश्वर थोड़ा धन्यवाद करते हैं प्रभु यीशु जी, अज सचमुच तुम दया तुम कृपा कर दी है प्रभु, सचमुच तुम दयालु कृपालू परमेश्वर हो प्रभु, ਵੱਡੀਆਂ ਗਵਾਹੀਆਂ ਨਾਲ ਅਸੀਂ ਖੜੇ ਹੋਈਏ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਆਮੀਨ ਆਮੀਨ। ਆਓ ਆਪਾਂ ਮਿਲਦੇ ਹਾਂ ਬੁੱਧਵਾਰ ਨੂੰ ਸਾਵਰੋ ਬਲੈਸਿੰਗ ਚਰਚ ਰੈਕੋਟ ਵਸੀਆਂ ਰੋਡ 'ਤੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਆਮੀਨ। ਆਪਣੇ ਬੀ ਨੂੰ ਹੱਥ 'ਚ ਫੜਾਂਗੇ, ਮੈਂ ਬੀ ਵਾਸਤੇ ਪ੍ਰਾਰਥਨਾ ਕਰੂੰਗਾ। ਯਿਸੂ ਮਸੀਹ ਦਾ ਧੰਨਵਾਦ ਕਰਦੇ ਹਾਂ, ਆਪਣੀ ਟੈਕਟ ਨੂੰ ਆਪਣੇ ਬੀ ਨੂੰ ਆਪਣੇ ਹੱਥ 'ਚ ਫੜਾਂਗੇ। ਜਿਹਨੇ ਸਾਡੇ ਨਾਲ ਲੈਬ ਜੁੜੇ ਹੋਏ ਆ, ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਕੋਈ ਇੰਡੀਆ ਦੇ ਵਿੱਚੋਂ ਜੁੜਿਆ ਹੋਇਆ ਵਾ, ਕਿਤੋਂ ਵੀ ਕੋਈ ਬੈਠਾ ਦੇਖ ਰਿਹਾ ਵਾ, ਆਪਣੇ ਬੀ ਨੂੰ ਹੱਥ 'ਚ ਫੜਾਂਗੇ, ਮੈਂ ਪ੍ਰਾਰਥਨਾ ਕਰੂੰਗਾ। ਤੁਸੀਂ ਆਪਣਾ ਬੀ ਵਾ ਜਿਹੜਾ ਉਹ ਜਿਹੜਾ ਅਕਾਊਂਟ ਦੇਖ ਰਿਹਾ ਉਹਦੇ ਵਿੱਚ ਵੀ ਪਾ ਸਕਦੇ ਹੋ, ਸਾਵਰੋ ਬਲੈਸਿੰਗ ਚਰਚ ਆ ਜਿਹੜੀ ਉਹਦੇ ਵਿੱਚ ਵੀ ਆ ਕੇ ਉਸ ਗੋਲਕ ਦੇ ਵਿੱਚ ਪਾ ਸਕਦੇ ਹੋ। ਜੇ ਤੁਹਾਨੂੰ ਬੀ ਪਹੁੰਚ ਕੋਈ ਸਮੱਸਿਆ ਆ ਰਹੀ ਹੈ, ਤੁਸੀਂ ਵਟਸਐਪ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤੁਹਾਨੂੰ ਦੱਸਿਆ ਜਾਊਗਾ ਕਿੱਦਾਂ ਤੁਸੀਂ ਆਪਣੀ ਟਾਈਟ ਨੂੰ ਆਪਣੀ ਆਫਰਿੰਗ ਨੂੰ ਦੇ ਸਕਦੇ ਹੋ। ਪਰਮੇਸ਼ਵਰ ਦਇਆ ਕਰੂਗਾ ਤੁਹਾਡੇ 'ਤੇ, ਮੈਂ ਪ੍ਰਾਰਥਨਾ ਕਰੂੰਗਾ। ਪ੍ਰਭੂ ਯਿਸੂ ਜੀ ਮੈਂ ਤੇਰਾ ਦਾਸ ਪ੍ਰਾਰਥਨਾ ਕਰਦਾ ਪਿਤਾ ਪਰਮੇਸ਼ਵਰ, ਜਿਨ੍ਹਾਂ ਨੇ ਵੀ ਆਪਣੇ ਹੱਥ ਦੇ ਵਿੱਚ ਆਪਣੇ ਬੀ ਨੂੰ ਆਪਣੇ ਦਾਨ ਨੂੰ ਆਪਣੇ ਦਸਵੰਧ ਨੂੰ ਲਿਆ ਹੋਇਆ ਅਨੁਗ੍ਰਹਿ ਪਰਮੇਸ਼ਵਰ, ਸੱਚਮੁੱਚ ਇਹਨਾਂ ਹੱਥਾਂ ਦੇ ਵਿੱਚ ਬਰਕਤ ਆ ਜੇ ਪ੍ਰਭੂ। ਤੂੰ ਮਲਾਕੀ ਦੇ ਵਿੱਚ ਪ੍ਰਭੂ ਪ੍ਰੋਮਿਸ ਕੀਤਾ ਕਿ ਆਪਣੇ ਦਾਨ ਨੂੰ ਆਪਣੇ ਦਸਵੰਧ ਨੂੰ ਮੇਰੇ ਮੋਦੀ ਖਾਨੇ ਵਿੱਚ ਲਿਆ ਤਾਂ ਮੈਂ ਆਸ਼ੀਸ਼ ਦੀਆਂ ਬਾਰਸਾਂ ਖੋਲ੍ਹ ਦੂੰਗਾ। ਪ੍ਰਭੂ ਯਿਸੂ ਜੀ ਮੈਂ ਤੇਰਾ ਦਾਸ ਪ੍ਰਾਰਥਨਾ ਕਰਦਾ ਪ੍ਰਭੂ, ਜਿਨੇ ਆਪਦੀ ਭੇਟ ਨੂੰ ਆਪਦੇ ਹੱਥ ਦੇ ਵਿੱਚ ਲਈ ਬੈਠਿਆ, ਅਨੁਗ੍ਰਹਿ ਪਰਮੇਸ਼ਵਰ ਸੱਚਮੁੱਚ ਇਹਨਾਂ ਹੱਥਾਂ ਦੇ ਵਿੱਚ ਬਰਕਤ ਆ ਜੇ। ਉਹ ਜਿਹੜੇ ਹੱਥ ਜਿਹੜੀ ਕਮਾਈ ਖੂਨ ਪਸੀਨੇ ਦੀ ਕਮਾਈ ਕਿਸੇ ਮਜ਼ਦੂਰੀ ਕਰਕੇ ਪਿਤਾ ਪਰਮੇਸ਼ਵਰ ਆਪਦੇ ਬੀ ਨੂੰ ਹੱਥ 'ਚ ਫੜਿਆ ਇਹਨਾਂ ਨੇ ਕਿ ਤੇਰਾ ਭਵਨ ਬਣਾਉਣ ਵਾਸਤੇ, ਪ੍ਰਭੂ ਯਿਸੂ ਜੀ ਆਪਦੇ ਬੀ ਨੂੰ ਹੱਥ 'ਚ ਫੜਿਆ, ਅਨੁਗ੍ਰਹਿ ਪਰਮੇਸ਼ਵਰ ਇਹਨਾਂ ਦੇ ਬਿਜ਼ਨਸ ਖੁੱਲ੍ਹ ਜਾਣ, ਇਹਨਾਂ ਦੇ ਤੰਬੂ ਚੌੜੇ ਹੋ ਜਾਣ, ਪਿਤਾ ਪਰਮੇਸ਼ਵਰ ਇਹਨਾਂ ਦਾ ਇੱਕ ਘਰ ਨਹੀਂ ਦੋ ਘਰ ਹੋ ਜਾਣ, ਪਿਤਾ ਪਰਮੇਸ਼ਵਰ ਇਹਨਾਂ ਦੀਆਂ ਗੱਡੀਆਂ ਇੱਕ ਨਹੀਂ ਦੋ ਹੋ ਜਾਣ, ਬਿਜ਼ਨਸ ਛੋਟੇ ਨਹੀਂ ਵੱਡੇ ਕੀਤੇ ਜਾਣ ਪ੍ਰਭੂ ਯਿਸੂ, ਇਹਨਾਂ ਦੇ ਬਿਜ਼ਨਸ ਖੁੱਲ੍ਹ ਜਾਣ ਪਿਤਾ ਪਰਮੇਸ਼ਵਰ, ਕਾਰੋਬਾਰ ਖੁੱਲ੍ਹ ਜਾਣ ਪ੍ਰਭੂ। ਪਿਤਾ ਪਰਮੇਸ਼ਵਰ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਦਇਆ ਕਿਰਪਾ ਕਰ ਦਿੱਤੀ ਆ ਪ੍ਰਭੂ ਯਿਸੂ। ਤੁਸੀਂ ਜਿਵੇਂ ਕਲਾਮ ਦੇ ਵਿੱਚ ਲਿਖਿਆ ਵਾ ਕਿ ਆਪਦੇ ਬੀ ਨੂੰ, ਜਿਵੇਂ ਤੁਸੀਂ ਕਿਹਾ ਜਿਹੜਾ ਬੀ ਆਪਦਾ ਇੱਕ ਪਥਰੀਲੀ ਜਗ੍ਹਾ 'ਤੇ, ਇੱਕ ਕੰਡਿਆਂ ਦੇ ਵਿੱਚ, ਇੱਕ ਜ਼ਮੀਨ 'ਤੇ, ਜਿਹਨੇ ਸਾਵਰੋ ਬਲੈਸਿੰਗ ਚਰਚ ਵਾਲੀ ਜ਼ਮੀਨ 'ਤੇ ਆਪਦੇ ਬੀ ਨੂੰ ਪਾ ਰਿਹਾ ਪ੍ਰਭੂ, ਸਹੀ ਜਗ੍ਹਾ 'ਤੇ ਆਪਦੇ ਬੀ ਨੂੰ ਕੱਢ ਰਿਹਾ ਪਿਤਾ ਪਰਮੇਸ਼ਵਰ, ਸੱਚਮੁੱਚ ਇਹ 30 ਗੁਣਾ ਨਹੀਂ, 60 ਗੁਣਾ ਨਹੀਂ, 100 ਗੁਣਾ ਨਹੀਂ ਪ੍ਰਭੂ ਯਿਸੂ ਜੀ, ਇਹ ਲੱਖਾਂ ਗੁਣਾ ਵੱਢਣ ਪਾਉਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਆਮੀਨ ਆਮੀਨ। ਆਪਣੇ ਬੀ ਨੂੰ ਜਿੰਨਿਆਂ ਨੇ ਹੱਥ 'ਚ ਕੱਢਿਆ ਵਾ, ਮਨ ਬਣਾਇਆ ਵਾ ਕਿ ਪਰਮੇਸ਼ਵਰ ਸੱਚਮੁੱਚ ਤੇਰਾ ਭਵਨ ਬਣਾਉਣ ਵਾਸਤੇ ਅਸੀਂ ਆਪਦਾ ਮਨ ਖੋਲ੍ਹ ਲਿਆ ਵਾ, ਮੈਂ ਯਿਸੂ ਮਸੀਹ ਦੇ ਵਿੱਚ ਆਤਮਾ 'ਚ ਕਹਿਣਾ ਤੁਹਾਡਾ ਇੱਕ ਘਰ ਨਹੀਂ ਦੋ ਘਰ ਹੋਣ ਜਾ ਰਿਹਾ, ਇੱਕ ਕੋਠੀ ਨਹੀਂ ਦੋ ਹੋਣ ਜਾ ਰਹੀਆਂ, ਸਿੰਗਲ ਨਹੀਂ ਡਬਲ ਹੋਣ ਜਾ ਰਹੀਆਂ, ਇੱਕ ਗੱਡੀ ਨਹੀਂ ਕਾਰੋਬਾਰ ਡਬਲ ਹੋਣ ਜਾ ਰਿਹਾ ਵਾ, ਯਿਸੂ ਮਸੀਹ ਬਲੈਸ ਕਰੂਗਾ ਤੁਹਾਨੂੰ। ਆਮੀਨ ਆਮੀਨ ਆਮੀਨ।